साहिब जी। सतनाम श्री वाहिगुरु साहिब जी। जग और न जाए महातम मैं, अवतार उजागर आन कियो, तिनके दुख कोटक दूर गए, मथुरा जिने अमृत नाम पियो, एह पद्धत ते मत चूकह रे नर, मन भेद बभेद न जान बियो, प्रतछ हृदय गुर अर्जुन कै, हर पूर्ण ब्रह्म निवास लियो, प्रतछ हृदय गुरु अर्जुन कै, हर पूर्ण ब्रह्म निवास लियो, सुख अटल गुर सेविया, अहनस सहज सुभाए, दर्शन परसै गुरु कै, जन्म मरण दुख जाए, हुए सिफत खसंदी, जोरे अरसों कुरसों चटिए, तुद डिठे सच्चे पातशाह, मल जन्म जन्म दी चटिए, तुद डिठे सच्चे पातशाह, मल जन्म जन्म दी कटिया। सतनाम श्री वाहिगुरु साहिब जीओ, राग गोंड महला पंजवा, चौप दे कार दूजा, एक ओंकार सतगुर प्रसाद, जी प्राण किए जिन साज, माटी में जोत रखी निवाज, बर्तन को सब किछ भोजन पोगाए, सो प्रभ ताज मूड़ा मकत जाए, पाब्रह्म की लागो सेव, गुरते सुजै निरंजन देव, जी प्राण किए जिन साज, वाहे गुरु जी का खालसा, वाहे गुरु जी की फतेह। सतगुरां दी साजी नवाजी, गुरु की संगत, सतगुरु जी रहमत करके सतसंगत बख्शिश करदिया होया, अकाल पुरख की वड्याई सरवण करन वास्ते सानू सतसंगत बख्शिश कीती है। कबीर साहब जी भजन करदे कहन लगे, कबीर सात समुंद है मस करो, कलम करो बनराए, बसदा कागद जाओ करो, हर जस लेखन ना जाए। परमात्मा दा जस उदी सिफत इन्नी वड्डी है कि सारी धरती जे कागज बन जावे ते थोड़ा पै जाएगा।
जिन्हें दुनिया के रुख पौधे ने दरख्त ने सारे कलमा बन जाने थोड़िया पै जाएगी तो जिन्ना समुद्रा का पानी है जो शियाई के रूप के वरत लीए तो वह भी थोड़ा पै जाएगा। हर जस लिखन ना जाए रब का जस इन्ना बेअंत है ना कलमा पूरिया हो सकदियाँ ना शियाइया पूरिया हो सकदियाँ ना कागज पूरे हो सकते। ऐसी उसकी सिफत है ऐसी उसकी वडियाई है ऐसा उसका जस है। वड्डे भाग ने गुरमुखो जो सतसंगत विच आके बैठे हाँ सतगुरां दी बाणी सरवण कर रहे हाँ मन दे ध्यान नूं टकाईए भावना दे नाल अमृत बाणी सरवण करिए मिलके आखिए सतनाम श्री वाहिगुरु वाहिगुरु साहिब जी। सतनाम श्री वाहिगुरु साहिब जी। ओ राग गोंड महला पंजवा चौप दे घर दूजा। राग दा नाम गोंड है। पंचम गुरदेव गुरु अर्जन देव पातशाह जी ये शब्द बख्शिश करनगे। चौ पदे चौ तो भाव है चार ते पदे तो भाव हन पौड़ियां चार पौड़ियां दे ये शब्द होणगे। दूजे घर दे अंदर ये शब्द नूं गाउण दा हुकम है। 862 अंग दे उपर ये शब्द महाराज बख्शिश करदे हन। एक ओंकार सतगुर प्रसाद ओंकार परमात्मा दा नाम है। वो परमात्मा एक है गुरु कृपा नालू प्राप्त हुंदा है। जी प्राण किए जिन साज सतगुरु पातशाह कहन लगे जिस परमात्मा ने जीव बनाए ने फिर इन्हां जीवां दे विच उन्हें प्राण पाए ने जान भी पाई है। कला शरीर नहीं बनाया शरीर दे विच जान भी पाई उसने। ते जिन साज साज तो भाव हुंदा जिसने सजया है जिसने बनाया है। सारा शरीर बनाया ना हाथ पैर बनाए लत्तां बाहवां बनाइया अखां ला दित्तियां कन्न ला दित्ते जुबान ला दित्ती ये सारा कुछ साजिया है उसने बनाया है। प्राण पा दित्ते इस शरीर दे अंदर ऐसा वो परमात्मा है। माटी में जोत रखी निवाज माटी ये जो साडा शरीर है ये मिट्टी दा ही बनया ना तां ही शरीर नूं मिट्टी आख्या ना। कहन लगे माटी मैं मिट्टी दे विच भाव के देह दे विच शरीर दे विच जोत रखी उसने अपनी चेतन सत्ता रखी है इस देही दे अंदर तां ही साडा इस शरीर चलदा फिरदा। जिद्दन उसने अपनी जोत बाहर कढ ली आत्मा बाहर निकल गई उदन यह शरीर हिले जुलेगा नहीं ना ये सुनेगा ना ये बोलेगा ना ये वेखेगा। कोई पुरानी चढ़ाई कर जावे तो बच्चे रो के ये गल कहिंदे ना बापू एक बारी साडे वल वेख और वेख नहीं पाउंदा क्यों जिसने वेखना वो जोत विचों निकल गई है हुण ते मिट्टी दी ढेरी रह गया है। सतगुरु कहन लगे माटी मैं माटी तो भावे दे शरीर जोत रखी इहदे विच उहने अपनी जोत चेतन सत्ता रखी परमात्मा ने ते निवाज फिर वड्याया है। वड्याई भी दोंदा ना आपां किते जाने आ कोई अपने गोडियां हथ लाउंदा कोई पैरियां हथ लाउंदा कोई सानू चाह पानी पिउंदा कोई सानू कुर्सी ते बिठाउंदा वड्याई मिलदी ना दुनिया दे विच ये फिर वड्याई भी उही दवाउंदा है। कला शरीर नहीं बनाया शरीर नूं उहने चलन फिरन भी ला दिता और शरीर नूं वड्याई भी दित्ती है माण भी उहने बख्शिया जय जयकार दे नारे लगदे सारे आयो भगत कर दे ऐसा वड्याउण वाला है। बर्तन को सब किछ भोजन पुगाए बर्तन वास्ते उन्हें सब कुछ दिता की सानू घर में चाहिए रहन वास्ते घर चाहिए दे दिता आउन जान वास्ते साधन चाहिए वह भी दे दिता। बर्तन को सब किछ जो साडियां वरतों में आने वाली चीज़ा ना वस्तुआं वह सब कुछ उसने दिता है। कोई एहोजी चीज़ है ही नहीं जिहड़ियां साडी वरतों में होवे ना मिले वर्तन वास्ते दिता है। भोजन पुगाए फिर जेडे भोजन ने शकन वास्ते वह भी दिते ने शकन वास्ते रस्त बस्त भी दिता
ਅਤੇ ਉਹ ਰਸਤ ਬਸਤੇ ਫਿਰ ਅਸੀਂ ਭੋਜਨ ਬਣਾ ਕੇ ਛਕਦੇ ਹਾਂ। ਛਕਣ ਵਾਸਤੇ ਉਸਨੇ ਰਸਤਾ ਬਸਤਾ ਭੋਜਨ ਪ੍ਰਸ਼ਾਦੇ ਦਿੱਤੇ ਹਨ। ਪ੍ਰਭ ਤਜ ਮੂੜੇ ਕੱਤ ਜਾਏ, ਮਹਾਰਾਜ ਕਹਿਣ ਲੱਗੇ ਉਹ ਮੂਰਖਾ, ਮੂੜਾ ਨਾਮ ਗੁਰਖੋ ਮੂਰਖ ਦਾ ਹੈ, ਮੂਰਖਾ ਐਸੇ ਪਰਮਾਤਮਾ ਨੂੰ ਛੱਡ ਕੇ ਫਿਰ ਤੂੰ ਕਿੱਥੇ ਤੁਰਿਆ ਫਿਰਦਾ ਹੈ, ਕਿੰਨੇ ਤੇਰੇ 'ਤੇ ਪਾਰ ਉਪਕਾਰ ਕੀਤੇ। ਸਾਡੀ ਜ਼ਿੰਦਗੀ ਵਿੱਚ ਕੋਈ ਇੱਕ ਸਾਡਾ ਭਲਾ ਕਰੇ ਨਾ, ਅਸੀਂ ਸਾਰੀ ਉਮਰ ਉਹਦਾ ਅਹਿਸਾਨ ਮੰਨਦੇ ਹਾਂ। ਫਲਾਣੇ ਵਿਅਕਤੀ ਨੇ ਮੇਰਾ ਫਲਾਣੇ ਥਾਂ 'ਤੇ ਮਦਦ ਕੀਤੀ ਹੈ, ਇਹਦਾ ਅਹਿਸਾਨ ਮੈਂ ਕਦੇ ਨਹੀਂ ਭੁਲਾਵਾਂਗਾ। ਅਤੇ ਪਰਮਾਤਮਾ ਨੇ ਤੈਨੂੰ ਪ੍ਰਾਣ ਦਿੱਤੇ, ਜਾਨ ਦਿੱਤੀ, ਫਿਰ ਤੈਨੂੰ ਸਰੀਰ ਦਿੱਤਾ, ਫਿਰ ਤੈਨੂੰ ਦੁਨੀਆ ਵਿੱਚ ਮਾਣ ਸਨਮਾਨ ਦਿੱਤਾ, ਫਿਰ ਤੈਨੂੰ ਵਰਤਣ ਵਾਸਤੇ ਵਸਤੂਆਂ ਦਿੱਤੀਆਂ, ਫਿਰ ਤੈਨੂੰ ਛਕਣ ਵਾਸਤੇ ਭੋਜਨ ਦਿੱਤੇ। ਉਹ ਮੂਰਖਾ, ਰੱਬ ਨੇ ਇੰਨਾ ਕੋਈ ਤੈਨੂੰ ਦਿੱਤਾ ਹੈ ਅਤੇ ਫਿਰ ਵੀ ਤੂੰ ਉਹਨੂੰ ਛੱਡੀ ਬੈਠਾ। ਆਪਾਂ ਛੱਡ ਬੈਠਦੇ ਨਾ, ਮੈਂ ਕੀ ਲੈਣਾ ਗੁਰੂ ਤੋਂ, ਮੈਂ ਕੀ ਲੈਣਾ ਰੱਬ ਤੋਂ, ਛੱਡ ਬੈਠਦਾ। ਕਈਆਂ ਦੀ ਬੁੱਧੀ ਇਹੋ ਜਿਹੀ, ਸੋਚ ਇਹੋ ਜਿਹੀ, ਨਾਸਤਕ ਹੋ ਜਾਂਦੇ, ਕੌਣ ਰੱਬ ਹੈ ਮੈਂ ਨਹੀਂ ਜਾਣਦਾ। ਨਾਸਤਕ ਵਿਅਕਤੀ ਰੱਬ ਨੂੰ ਨਾ ਮੰਨਣ ਵਾਲਾ, ਮੂਰਖਾ ਕਿੱਥੇ ਛੱਡ ਕੇ ਚੱਲਿਆ, ਐਸਾ ਘਰ ਹੋਰ ਨਹੀਂ ਲੱਭਣਾ ਹੈ। ਪਾਰ ਬ੍ਰਹਮ ਕੀ ਲਾਗੋ ਸੇਵ, ਜੋ ਪਾਰ ਬ੍ਰਹਮ ਪਰਮੇਸ਼ਰ ਹੈ ਉਸਦੀ ਸੇਵਾ ਵਿੱਚ ਲੱਗਣਾ ਕਰ। ਗੁਰ ਤੇ ਸੁਜੈ ਨਿਰੰਜਨ ਦੇਵ, ਗੁਰੂ ਕਿਰਪਾ ਕਰੇਗਾ, ਦੇਵ ਕਹੀਏ ਜੋ ਪ੍ਰਕਾਸ਼ ਸਰੂਪ ਨਿਰੰਜਨ ਪਰਮਾਤਮਾ ਹੈ ਉਹ ਤੈਨੂੰ ਸੁਝੇਗਾ, ਤੂੰ ਉਸਨੂੰ ਜਾਣ ਲਵੇਗਾ, ਤੈਨੂੰ ਗਿਆਨ ਦੇਵੇਗਾ। ਗੁਰੂ ਗੁਰ ਤੇ ਸੂਝੈ, ਗੁਰੂ ਦੇ ਕੋਲੋਂ ਗਿਆਨ ਲੈ ਕੇ ਤੂੰ ਉਸਨੂੰ ਜਾਣ ਲਵੇਗਾ ਜਿਹੜਾ ਪ੍ਰਕਾਸ਼ ਸਰੂਪ ਪਰਮਾਤਮਾ ਹੈ। ਰਹਾਉ ਜਿਨ ਕੀਏ ਰੰਗ ਅਨੇਕ ਪ੍ਰਕਾਰ, ਉਸ ਪਰਮਾਤਮਾ ਨੇ ਕਈ ਤਰ੍ਹਾਂ ਦੇ ਰੰਗ ਪੈਦਾ ਕੀਤੇ, ਇਹ ਪੀਲਾ, ਇਹ ਲਾਲ, ਇਹ ਹਰਿਆ। ਰੰਗ ਨਾਮ ਦਾ ਗੁਰਮੁਖੋ ਰੰਗ ਤੋਂ ਭਾਵ ਹੁੰਦਾ ਕੌਤਕ, ਪਰਮਾਤਮਾ ਕਈ ਕੌਤਕ ਕਰਦਾ, ਇੱਧਰੋਂ ਖੁਸ਼ੀ ਦੇ ਦਿੱਤੀ, ਉੱਧਰੋਂ ਖੁਸ਼ੀ ਦੇ ਦਿੱਤੀ, ਇਹ ਵੀ ਤਾਂ ਉਹ ਕੌਤਕ ਹੀ ਕਰਦਾ ਨਾ। ਇੱਧਰੋਂ ਕੋਈ ਚੰਗੀ ਖਬਰ, ਉੱਧਰੋਂ ਕੋਈ ਮਾੜੀ ਖਬਰ, ਜ਼ਿੰਦਗੀ ਦੇ ਵਿੱਚ ਛੋਟੀ ਮੋਟੀ ਹਲਚਲ ਕਰ ਛੱਡਦਾ ਹੈ ਤਾਂ ਕਿ ਜ਼ਿੰਦਗੀ ਸੋਹਣੀ ਬਣੀ ਰਹੇ। ਜੇ ਇੱਕ ਥਾਂ 'ਤੇ ਖੜ ਗਈ ਤਾਂ ਸੋਹਣੀ ਨਹੀਂ ਰਹੇਗੀ। ਕਈ ਰੰਗ ਵੀ ਦਿੱਤੇ, ਕਈ ਉਹਨੇ ਰੰਗਾਂ ਰੰਗਾਂ ਦੇ ਕਾਰੀਕ੍ਰਮ ਵੀ ਦਿੱਤੇ, ਕੰਮ ਵੀ ਦਿੱਤੇ, ਅਨੇਕ ਤਰ੍ਹਾਂ ਦੇ ਫਿਰ ਉਸਨੇ ਵਸਤਰ ਪਹਿਨਣ ਵਾਸਤੇ ਅਨੇਕ ਤਰ੍ਹਾਂ ਦੇ ਘਰ ਦੇ ਸੁੱਖ ਬਖਸ਼ੇ ਹਨ। ਨਿਮਖ ਮਝਾਰ, ਉਹ ਪਰਮਾਤਮਾ ਦੁਨੀਆਂ ਨੂੰ ਪੈਦਾ ਕਰਨਾ ਅੱਖ ਨੂੰ ਖੋਲ੍ਹਣ ਅਤੇ ਮੀਟਣ ਦੇ ਸਮੇਂ ਵਿੱਚ ਕਰਦਾ, ਦੁਨੀਆਂ ਨੂੰ ਖਤਮ ਕਰਨਾ ਮਿੰਟ ਨਹੀਂ ਲਾਵੇਗਾ, ਮਿੰਟ ਵੀ ਬਹੁਤ ਜ਼ਿਆਦਾ, ਮਿੰਟ ਤੋਂ ਪਹਿਲਾਂ ਹੀ ਦੁਨੀਆਂ ਖਤਮ ਕਰ ਦੇਵੇਗਾ। ਉਪਤ ਪਰਲੋ, ਪੈਦਾ ਕਰਨਾ ਔਰ ਪਰਲੋ ਕਰ ਦੇਣੀ, ਖਤਮ ਕਰ ਦੇਣਾ। ਨਿਮਖ ਮਝਾਰ, ਅੱਖ ਦਾ ਖੁੱਲ੍ਹਣਾ ਅਤੇ ਬੰਦ ਕਰਨਾ, ਕਹਿ ਲਈਏ ਵੀ ਅੱਖ ਦਾ ਝਪਕਣਾ, ਪਲਕਾਂ ਝਪਕਦੇ ਹਾਂ ਬਸ ਇੰਨਾ ਸਮਾਂ ਲਾਵੇਗਾ। ਸ੍ਰਿਸ਼ਟੀ ਪੈਦਾ ਵੀ ਕਰ ਸਕਦਾ, ਮੁਕਾ ਵੀ ਸਕਦਾ ਹੈ। ਜਾਂ ਕੀ ਗਤ ਮਿਤ ਕਹੀ ਨਾ ਜਾਏ, ਉਸਦੀ ਗਤ ਨਹੀਂ ਕਹੀ ਜਾ ਸਕਦੀ। ਗਤ ਮਿਤ, ਮਿਤ ਨਾਮ ਮਰਿਆਦਾ, ਪਰਮਾਤਮਾ ਦੀ ਮਰਿਆਦਾ ਕੋਈ ਕਹਿ ਨਹੀਂ ਸਕਦਾ, ਕੋਈ ਇਹ ਨਹੀਂ ਕਹਿ ਸਕਦਾ ਵੀ ਰੱਬ ਇਹ ਕਰ ਹੀ ਨਹੀਂ ਸਕਦਾ। ਕਿਉਂ? ਕਿਉਂਕਿ ਉਹਦੀ ਮਰਿਆਦਾ ਵਿੱਚ ਨਹੀਂ ਹੈ। ਨਹੀਂ, ਇਸ ਤਰ੍ਹਾਂ ਦੀ ਉਹਦੀ ਮਰਿਆਦਾ ਕੋਈ ਹੈ ਹੀ ਨਹੀਂ ਜਿਹਦੇ ਵਿੱਚ ਕੁਝ ਨਾ ਹੋਵੇ। ਉਹਦੀ ਮਰਿਆਦਾ ਦਾ ਕੋਈ ਵਰਣਨ ਹੀ ਨਹੀਂ ਕਰ ਸਕਦਾ, ਉਹਨੇ ਕਦੋਂ ਕੀ ਕਰ ਦੇਣਾ ਹੈ। ਸੋ ਪ੍ਰਭ ਮਨ ਮੇਰੇ ਸਦਾ ਧਿਆਏ, ਮੇਰਿਆ ਮਨਾ ਤੂੰ ਸਦਾ ਵਾਸਤੇ ਉਹਨੂੰ ਧਿਆਉਣਾ ਕਰ। ਹਰਨਾਕਸ਼ ਨੇ ਵਰ ਮੰਗਿਆ ਸੀ ਨਾ ਵੀ 84 ਲੱਖ ਜੂਨਾਂ ਵਿੱਚੋਂ ਨਾ ਮੈਨੂੰ ਮਾਰੇ, ਅਤੇ ਆਪਾਂ ਆਮ ਹੀ ਪੜ੍ਹਦੇ ਹਾਂ ਵੀ ਜੂਨਾਂ ਹੀ 84 ਲੱਖ ਨੇ, ਇੱਦੋਂ ਅੱਗੇ ਜੂਨ ਹੀ ਨਹੀਂ। ਉਹਨੇ ਵਾਰ ਹੀ ਇਹ ਮੰਗਿਆ ਵੀ 84 ਲੱਖ ਵਿੱਚੋਂ ਕੋਈ ਮੈਨੂੰ ਮੌਤ ਨਾ ਦੇ ਸਕੇ, ਤਾਂ ਹੀ ਉਹਨੇ ਆਖਿਆ ਨਾ ਮੈਂ ਅਮਰ ਹਾਂ, ਮੈਨੂੰ ਤਾਂ ਹੁਣ ਕਿਸੇ ਨੇ ਮਾਰਨਾ ਨਹੀਂ, ਨਾ ਕੀੜੀ ਮਾਰੇ, ਨਾ ਸੱਪ ਮਾਰੇ, ਨਾ ਸ਼ੇਰ ਮਾਰੇ, ਨਾ ਬੰਦਾ ਮਾਰੇ, ਕਿਉਂਕਿ ਮੈਂ ਵਰ ਲੈ ਲਿਆ। ਮਹਾਰਾਜ ਕਹਿੰਦੇ ਪਰਮਾਤਮਾ ਦੀ ਮਰਿਆਦਾ ਨੂੰ ਕੋਈ ਜਾਣ ਨਹੀਂ ਸਕਦਾ, ਹਰਨਾਕਸ਼ ਵੀ ਨਹੀਂ ਜਾਣ ਸਕਿਆ। ਹਰਨਾਕਸ਼ ਨੂੰ ਮਾਰਨ ਵਾਸਤੇ ਉਹਨੇ 84 ਲੱਖ ਤੋਂ ਬਾਹਰ ਜਾ ਕੇ ਜਨਮ ਲੈ ਲਿਆ, ਬਾਹਰੋਂ ਜਾ ਕੇ ਨਵਾਂ ਸਰੂਪ ਬਣਾ ਲਿਆ, ਸ਼ੇਰ ਅਤੇ ਮਨੁੱਖ ਦਾ ਇਕੱਠਾ ਸਰੂਪ ਬਣਾ ਲਿਆ। 84 ਲੱਖ ਵਿੱਚ ਇਹ ਜੂਨ ਨਹੀਂ ਹੈਗੀ ਹੈ, 84 ਲੱਖ ਤੋਂ ਬਾਹਰੋਂ ਜਾ ਕੇ ਸਰੂਪ ਬਣਾਇਆ, ਹਰਨਾਕਸ਼ ਦਾ ਅੰਤ ਕੀਤਾ। ਪਰਮਾਤਮਾ ਦੀ ਮਰਿਆਦਾ ਨੂੰ ਹਰਨਾਕਸ਼ ਵੀ ਨਹੀਂ ਸਮਝ ਸਕਿਆ ਵੀ ਮੈਂ ਤਾਂ 84 ਲੱਖ ਦਾ ਵਰ ਮੰਗਦਾ ਪਿਆ ਹਾਂ, 84 ਲੱਖ ਜਿਹੜਾ ਬਣਾਉਣ ਵਾਲਾ ਹੈ ਉਹ ਇਹਦੇ ਤੋਂ ਅੱਗੇ ਵੀ ਬਣਾ ਸਕਦਾ ਹੈ।
परमात्मा तू की करना है, कोई जानदा नहीं है। आए न जावे निश्चल धनी, ओ जेड़ा धनी मालक है ना परमात्मा, ओ निश्चल है सदा रहन वाला, ना वो जम के आउंदा ना वो मर के जांदा। असी निश्चल नहीं हाँ, अज असी दुनिया ते हैं, कल नू सानू पता नहीं भी होवांगे कि नहीं। परमात्मा एक इहो जिहा है जिहड़ा सदा ही निश्चल है, ना जम के आवेगा ना मर के जांदा है। बेअंत गुणा ता के केत गनी, उहदे गुण बेअंत ने भाई, गिने नहीं जा सकदे। किन्ने कु गावांगे, किन्ने कु कवांगे, बेअंत गुण ने तेरे, कवन कवन गुण, केड़े केड़े गुण कह के गाइए, कथन करिए, कथन नहीं किते जांदे हन। लाल नाम जाके भरे भंडारे, उसदे नाम रूपी जेड़े लाल ने ना उहदे भंडारे भरे पै। परमात्मा दा नाम ही सब तो वड्डा लाल है। एक ते दुनिया दे लाल हुंदे ना हीरे, हीरियां तो अगों आ गया रतन, रतन तो अगे आ गया लाल, उन्हां दी कीमत हुंदी जौहरी कीमत पाउंदा, हीरा इन्ने दा, रतन इन्ने दा, लाल इन्ने दा। महाराज कहन लगे गुर का शब्द रतन है, गुरु दा शब्द ही रतन है, गुरु दा शब्द ही लाल है। लाल नाम जाके भरे भंडार, उस परमात्मा दे भंडारे नाम रूपी लालां दे और प्रतख लालां दे भरे होए हन। सगल घटा देवै आधार, सारिआं नूं आधार कहीए आसरा दे रिहा, हरेक घट हिरदे विच बैठा है, भावें पशु है, पंछी है, मनुख है, देवी है, देवता, भूत है, प्रेत है, हरेक हिरदे विच बैठ के हरेक थां ते समा के सारिआं नूं आसरा दिंदा है। सतपुरख जाको है नाओ, उहदा नाम है सतपुरख, आपां कह लईए अकाल पुरख, आपां कह लईए सतपुरख, आपां कह लईए परमात्मा, आपां कह लईए वाहिगुरु, इह उहदे नाम ने। सतपुरख भी उसे नूं ही कहा जांदा, सत तो भाव है सदा रहण वाला, पुरख उहदा नाम रख दित्ता दुनिया ने सतपुरख। सतपुरख जाको है नाओ, जिसका नाम ही सतपुरख है। मिट है कोट आग निमक जस गाओ, एक निमक उदा जस गावेगा तेरे करोड़ा पाप नाश हो जाएंगे। दुनिया में इस तरह का कोई सौदा नहीं है, जिनी कीमत का सौदा है उन्नी कीमत देनी पवेगी, सौदा ता मिलेगा। परमात्मा का नाम एक इहो जिहा है, तू एक निमख मात्र भी जप लिया ना तेरे मूँह एकरी भी निकल गया ना वाहेगुरु, एकरी वाहेगुरु कहण दे नाल पता नहीं तिन्ने तेरे किन्ने कु ने पाप कट देने, खत्म कर देने। महाराज कहन लगे मिटहे कोट अग, कोट तो भाव हुंदा करोड़ां, करोड़ां पाप तेरे मिट जाणगे। निमख जस गाओ, थोड़ा जा जस गाउण दे नाल करोड़ा पाप खत्म हो जांदे हन। बाल सिखाई भगतन को मीत, गुरमुखो बाल सिखाई तो भाव हुंदा प्यारा मित्र, ओ परमात्मा अपने भगतां दा प्यारा मित्र है। प्यारा मित्र नूं आपां कह दिंदे आ सब तो नेड़े वाला, जिहड़ा कदे वी सानूं छड्ड के ना जावे। मित्र ते कई ने ना आपां पढ़दे उदों भी मित्र बने, नौकरी कीती उदों भी मित्र बने, पर कुछ मित्र एहो जिहा बन गए एक दो जिन्हां नाल साडी बड़ी सांझ है, दुख सुख वी साडे नाल खड़े। महाराज कहण लगे परमेशर बाल सिखाई है, प्यारा मित्र है। ते दूजा अर्थ विद्वान करदे ने बाल तो भाव है, गुरमुखो आपां जाप साहिब दे विच पढ़दे आ ना बालान बाल, बालान बाल तो भाव है, अर्थ इहदा इह है वड्डियां तो वड्डा। परमात्मा बालान है, बालान कहीए वड्डियां तो वड्डा है, ते सखाई कहीए सहता करन वाला, ऐसा वो भगतां दा मित्र है। प्राण आधार नानक हित चीत, गुरमुख जिहड़े ने उहनां दे प्राणा दा आधार आसरा परमेशर दा नाम है। ते पातशाह कहन लगे हित चीत, चीत चित दे विच हित कहीए प्रेम करदे, गुरमुख अपने मन विच परमात्मा दे नाम दा प्रेम करदे हन। गोंड महला पंजवा नाम संग कीनो व्यवहार, गुरमुखां ने नाम दा ही व्यापार कीता, हर के नाम के व्यापारी, हीरा हाथ चढ़िया निर्मूलक छूट गई संसारी।
ਅਸੀਂ ਤੇ ਕਾਚ ਬਿਹਾਜਨ ਕੰਚਨ ਛੱਡਣ, ਸਾਡੀ ਹਾਲਤ ਇਹ ਹੈ ਅਸੀਂ ਕੱਚ ਇਕੱਠਾ ਕਰਦੇ ਪਏ ਅਤੇ ਜਿਹੜਾ ਸੋਨੇ ਵਰਗਾ ਪਰਮਾਤਮਾ ਉਹਨੂੰ ਛੱਡਦੇ ਪਏ। ਇੱਕ ਪਾਸੇ ਗੁਰਮੁਖੋ ਸੋਨਾ ਖਿਲ ਰਿਹਾ ਹੋਵੇ, ਇੱਕ ਪਾਸੇ ਕੱਚ ਖਿਲ ਰਿਹਾ ਹੋਵੇ ਅਤੇ ਸੋਨੇ ਨੂੰ ਛੱਡ ਕੇ ਬੰਦਾ ਕੱਚ ਇਕੱਠਾ ਕਰੇ ਤਾਂ ਉਹਨੂੰ ਕੀ ਕਿਹਾ ਜਾਵੇਗਾ? ਉਹਨੂੰ ਕਿਹਾ ਜਾਵੇਗਾ ਵੀ ਇਹ ਬੰਦਾ ਮੂਰਖ ਹੈ। ਕਿਉਂ ਮੂਰਖ ਹੈ? ਸੋਨਾ ਤਾਂ ਇਕੱਠਾ ਨਹੀਂ ਕਰਦਾ ਪਿਆ, ਕੱਚ ਇਕੱਠਾ ਕਰਦਾ ਪਿਆ, ਉਹਨੂੰ ਮੂਰਖ ਹੀ ਕਹਾਂਗੇ ਨਾ। ਮਹਾਰਾਜ ਕਹਿਣ ਲੱਗੇ ਬੰਦਿਆ ਤੂੰ ਵੀ ਮੂਰਖ ਹੈ। ਕਿਵੇਂ? ਕਾਚ ਬਿਹਾਜਨ, ਜਿਹੜੇ ਕੱਚੇ ਪਦਾਰਥ ਨੇ ਕੱਚ ਵਰਗੇ ਇੱਥੇ ਰਹਿ ਜਾਣ ਵਾਲੇ, ਇਹਨਾਂ ਨੂੰ ਤਾਂ ਇਕੱਠਾ ਕਰਦਾ ਪਿਆ, ਆਹ ਵੀ ਘਰੇ ਲੈ ਆਵਾਂ, ਆਹ ਵੀ ਘਰੇ ਬਣਾ ਲਵਾਂ। ਅਤੇ ਕੰਚਨ ਛੱਡਣ, ਜਿਹੜਾ ਕੰਚਨ ਵਰਗਾ ਨਾਮ ਹੈ ਪਰਮਾਤਮਾ ਦਾ ਸੋਨੇ ਵਰਗਾ, ਉਹਨੂੰ ਨਹੀਂ ਕਦੇ ਜਪਦਾ ਜਿਹਨੇ ਪ੍ਰਲੋਕ ਵਿੱਚ ਨਾਮ ਨਾਲ ਜਾਣਾ। ਅਤੇ ਫਿਰ ਮੂਰਖ ਕੌਣ ਹੋਇਆ? ਮੂਰਖ ਫਿਰ ਆਪਾਂ ਹੀ ਹੋਏ ਨਾ, ਜਿਹਨਾਂ ਨੂੰ ਇਹ ਪਤਾ ਹੀ ਨਹੀਂ ਲੱਗਾ ਅਜੇ ਤੱਕ। ਸਤਿਗੁਰੂ ਪਾਤਸ਼ਾਹ ਕਹਿਣ ਲੱਗੇ ਗੁਰਮੁਖ ਜਿਹੜੇ ਨੇ ਨਾਮ ਦਾ ਵਪਾਰ ਕਰਦੇ, ਨਾਮ ਦਾ ਹੀ ਸੌਦਾ ਕਰਦੇ ਹਨ। ਨਾਮੋ ਹੀ ਇਸ ਮਨ ਕਾ ਆਧਾਰ, ਇਹ ਜਿਹੜਾ ਮਨ ਹੈ ਇਹਦਾ ਆਧਾਰ ਕਹੀਏ ਆਸਰਾ ਵੀ ਪਰਮੇਸ਼ਰ ਦਾ ਨਾਮ ਹੈ। ਨਾਮੋ ਹੀ ਚਿੱਤ ਕੀ ਨੀਓਟ, ਨਾਮ ਦੀ ਹੀ ਸਾਡੇ ਚਿੱਤ ਵਿੱਚ ਓਟ ਹੈ। ਸਾਡਾ ਜਿਹੜਾ ਚਿੱਤ ਮਨ ਹਰ ਵੇਲੇ ਡਾਵਾਂਡੋਲ ਰਹਿੰਦਾ ਨਾ, ਕਦੇ ਇੱਧਰ ਭੱਜਦਾ ਕਦੇ ਉੱਧਰ ਭੱਜਦਾ, ਖਲੋਂਦਾ ਨਹੀਂ, ਕਿਉਂਕਿ ਸਾਡਾ ਮਨ ਇਹਨੂੰ ਆਸਰਾ ਨਹੀਂ ਹੈ। ਪਰ ਗੁਰਮੁਖਾਂ ਦੇ ਮਨ ਨੂੰ ਪਰਮਾਤਮਾ ਦੇ ਨਾਮ ਦਾ ਆਸਰਾ ਇੱਕ ਜਗ੍ਹਾ ਤੇ ਟਿਕਿਆ ਹੋਇਆ ਹੈ। ਨਾਮ ਜਪਤ ਮਿਟੈ ਪਾਪ ਕੋਟ, ਨਾਮ ਜਪ ਕੇ ਕਰੋੜਾਂ ਪਾਪ ਨਾਸ ਹੋ ਜਾਂਦੇ। ਇੱਕ ਨਹੀਂ, ਪਰਮਾਤਮਾ ਦਾ ਨਾਮ ਇਹੋ ਜਿਹਾ ਹੈ। ਮਹਾਰਾਜ ਕਹਿਣ ਲੱਗੇ ਜੇਤਾ ਸਮੁੰਦ ਸਾਗਰ ਨੀਰ ਭਰਿਆ ਤੇਤੇ ਅਵਗੁਣ ਹਮਾਰੇ, ਇੰਨੇ ਸਾਡੇ ਵਿੱਚ ਗੁਨਾਹ, ਇੰਨੇ ਪਾਪ, ਪਰ ਦਇਆ ਕਰੋ ਕਿਸ ਮਿਹਰੇ ਪਾਵੋ ਡੁੱਬਦੇ। ਤੁਸੀਂ ਤੇ ਇੰਨੇ ਸਮਰੱਥ ਹੋ, ਇੰਨੇ ਪਾਪਾਂ ਨੂੰ ਇੱਕੇ ਵਾਰੀ ਸਮੇਟ ਦਿੰਦੇ ਹੋ। ਰਾਜ ਦੀ ਇੱਕੋ ਨਾਮ, ਸਤਿਗੁਰੂ ਜੀ ਕਹਿਣ ਲੱਗੇ ਇੱਕ ਨਾਮ ਦੀ ਹੀ ਪਰਮੇਸ਼ਰ ਨੇ ਸਾਨੂੰ ਰਾਸ ਕਹੀਏ ਪੂੰਜੀ ਤੇ ਦੀ ਕਹੀਏ ਦਿੱਤੀ ਹੈ। ਜਿਵੇਂ ਆਪਾਂ ਕਹਿ ਲਈਏ ਵੀ ਲੈ ਭਾਈ ਆ ਖਜ਼ਾਨਾ ਤੇਰਾ, ਬਾਪ ਕਹਿ ਦਿੰਦਾ ਨਾ ਪੁੱਤਰ ਨੂੰ, ਲੈ ਵੀ ਪੁੱਤਰਾ ਹੁਣ ਜ਼ਿੰਮੇਵਾਰੀਆਂ ਤੇਰੀਆਂ, ਸਾਰੀ ਮਾਇਆ ਵੀ ਤੇਰੀ, ਘਰ ਵੀ ਤੇਰਾ, ਜ਼ਮੀਨ ਜਾਇਦਾਦ ਜੋ ਮੈਂ ਬਣਾਇਆ ਸਭ ਕੁਝ ਤੇਰਾ, ਸਾਂਭਲਾ ਖਜ਼ਾਨਾ ਤੇਰਾ ਹੈ। ਭਗਤ ਕਹਿਣ ਲੱਗੇ ਉਸ ਪਰਮਾਤਮਾ ਨੇ ਸਾਨੂੰ ਨਾਮ ਦੀ ਰਾਸ ਪੂੰਜੀ ਦਿੱਤੀ, ਨਾਮ ਦਾ ਖਜ਼ਾਨਾ ਦੇ ਦਿੱਤਾ ਵੀ ਲਓ ਭਾਈ ਭਗਤੋ ਸਾਂਭ ਲੈਣਾ ਕਰੋ। ਮਨ ਕਾ ਇਸ਼ਟ ਗੁਰ ਸੰਗ ਧਿਆਨ, ਮਨ ਦਾ ਇਸ਼ਟ ਕੀ ਹੈ? ਮਨ ਦਾ ਇਸ਼ਟ ਹੈ ਗੁਰੂ, ਗੁਰੂ ਦੇ ਨਾਲ ਲੱਗ ਕੇ ਫਿਰ ਗੁਰਮੁਖ ਉਹਦਾ ਧਿਆਨ ਕਰਦੇ ਹਨ। ਰਹਾਉ ਨਾਮ ਹਮਾਰੇ ਜੀ ਕੀ ਰਾਸ, ਗੁਰਮੁਖੋ ਨਾਮ ਹੀ ਇਹਨਾਂ ਜੀਵਾਂ ਦੀ ਰਾਸ ਕਹੀਏ ਪੂੰਜੀ ਹੈ। ਜਿਹੜੇ ਗੁਰਮੁਖ ਨੇ ਉਹ ਕਹਿੰਦੇ ਜੀ ਨਾਮ ਹੀ ਸਾਡੀ ਪੂੰਜੀ ਹੈ, ਨਾਮ ਹੀ ਸਾਡੀ ਧਨ ਦੌਲਤ ਹੈ। ਨਾਮੋ ਸੰਗੀ ਜਤ ਕਤ ਜਾਤ, ਗੁਰਮੁਖੋ ਨਾਮ ਇਹੋ ਜਿਹਾ ਤੁਹਾਡਾ ਸੰਗੀ ਹੈ, ਜਿੱਥੇ ਵੀ ਜਾਓਗੇ ਉੱਥੇ ਹੀ ਨਾਮ ਨਾਲ ਹੋਵੇਗਾ। ਜਤ ਕਤ, ਜਿੱਥੇ ਕਿੱਥੇ ਵੀ ਜਾਓਗੇ ਨਾ, ਪੈਸਾ ਤਾਂ ਤੁਹਾਡੇ ਘਰ ਵਿੱਚ ਪਿਆ, ਪੈਸਾ ਤਾਂ ਤੁਹਾਡੀ ਬੈਂਕ ਦੇ ਅਕਾਊਂਟ ਵਿੱਚ ਪਿਆ ਹੋਇਆ, ਖਾਤੇ ਵਿੱਚ ਪਿਆ ਹੋਇਆ। ਤੁਸੀਂ ਕਿਤੇ ਦੂਰ ਹੋ, ਪੈਸਾ ਤੁਹਾਡੇ ਕੋਲ ਨਹੀਂ ਹੈ, ਉਹਦੇ ਕਿਤੇ ਪਿਆ, ਕਿਸੇ ਨੂੰ ਦਿੱਤਾ ਹੋਇਆ। ਪਰਮੇਸ਼ਰ ਦਾ ਨਾਮ ਇਹੋ ਜਿਹਾ, ਜਿੱਥੇ ਵੀ ਜਾਓਗੇ ਉੱਥੇ ਹੀ ਨਾਲ, ਜਹ ਜਾਈਏ ਤਾਂ ਸੁਹੇਲੇ ਕਰ ਕਿਰਪਾ ਪ੍ਰਭ ਮਿਲੇ, ਜਿੱਥੇ ਜਾਈਏ ਨਾਮ ਉੱਥੇ ਹੀ ਸਹਾਇਤਾ ਕਰੇਗਾ। ਇਸ ਲੋਕ ਦੀ ਨਹੀਂ ਪਰਲੋਕ ਦੇ ਵਿੱਚ ਵੀ ਜਾਏਗਾ। ਜਹਾਂ ਤ੍ਰਿਖਾ ਮਨ ਤੁਝਿਆ ਕਰਖੈ ਤਹਿ ਨਾਨਕ ਹਰ ਹਰ ਅੰਮ੍ਰਿਤ ਵਰਖੈ, ਪਰਮੇਸ਼ਰ ਦਾ ਨਾਮ ਪਰਲੋਕ ਦੇ ਰਾਹ 'ਤੇ ਵੀ ਸਹਾਇਤਾ ਕਰਦਾ। ਨਾਮੋ ਸੰਗੀ ਜਤ ਕਤ ਜਾਤ, ਨਾਮ ਐਸਾ ਸੰਗੀ ਹੈ ਜਿੱਥੇ ਕਿੱਥੇ ਵੀ ਜਾਏਗਾ ਨਾਮ ਉੱਥੇ ਸਹਾਇਤਾ ਕਰਦਾ ਹੈ। ਨਾਮੋ ਹੀ ਮਨ ਲਾਗਾ ਮਿੱਠਾ, ਗੁਰਮੁਖ ਨੇ ਉਹ ਕਹਿੰਦੇ ਨਾਮ ਹੀ ਸਾਨੂੰ ਮਿੱਠਾ ਪਿਆਰਾ ਲੱਗਾ ਹੈ। ਜਲ ਥਲ ਸਭ ਮੈਂ ਨਾਮੋ ਡਿਠਾ, ਜਲਾਂ ਵਿੱਚ ਥਲਾਂ ਵਿੱਚ ਸਾਰਿਆਂ ਥਾਵਾਂ 'ਤੇ ਨਾਮ ਕਰਕੇ ਰੱਬ ਨੂੰ ਵੇਖ ਲਿਆ ਹੈ। ਪਾਣੀ ਦੇ ਵਿੱਚ ਵੀ ਉਸ ਨੂੰ ਵੇਖ ਲਿਆ, ਮਾਰੂ ਥਲ ਦੇ ਵਿੱਚ ਵੀ ਵੇਖ ਲਿਆ। ਕਿਵੇਂ ਵੇਖ ਲਿਆ ਜੀ? ਨਾਮ ਜਪ ਕੇ ਵੇਖਿਆ ਹੈ। ਨਾਮੇ ਦਰਗਾਹ ਮੁਖ ਉਜਲੇ, ਜਿਹੜੇ ਨਾਮ ਜਪਦੇ ਨੇ ਉਹਨਾਂ ਦੇ ਦਰਗਾਹ ਦੇ ਵਿੱਚ ਗੁਰਮੁਖੋ ਮੁਖ ਉਜਲੇ ਹੁੰਦੇ। ਕਈਆਂ ਦੇ ਮੁਖ 'ਤੇ ਕਾਲਖ ਮਲੀ ਜਾਂਦੀ ਹੈ ਨਾ ਦੁਨੀਆਂ ਵਿੱਚ, ਆਪਾਂ ਕਹਿੰਦੇ ਇਹਨੇ ਮੂੰਹ ਕਾਲਾ ਕਰਾ ਲਿਆ। ਕਈ ਇਸ ਲੋਕ ਵਿੱਚ ਮੂੰਹ ਕਾਲਾ, ਕਈਆਂ ਦਾ ਪਰਲੋਕ ਵਿੱਚ ਜਾ ਕੇ ਹੋ ਜਾਣਾ। ਨਾਮ ਜਪਣ ਵਾਲਿਆਂ ਦਾ ਇੱਥੇ ਵੀ ਮੁੱਖ ਉਜਲਾ ਹੈ,
ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ। ਨਾਮ ਜਪਣ ਵਾਲਿਆਂ ਦਾ ਇੱਥੇ ਮੁੱਖ ਵੀ ਉਜਲਾ ਹੈ, ਜਦੋਂ ਪਰਲੋਕ ਵੇ ਜਾਣਗੇ ਉੱਥੇ ਵੀ ਮੁੱਖ ਉਜਲਾ ਹੈ। ਇਕੱਲਾ ਮੁੱਖ ਹੀ ਨਹੀਂ ਉਜਲਾ, ਜਿਹੜੇ ਉਹਨਾਂ ਦੀ ਸੰਗਤ ਕਰਨਗੇ ਉਹ ਵੀ ਪਤਾ ਨਹੀਂ ਕਿੰਨੇ ਕੁ ਨਾਲ ਛੁਡਾ ਕੇ ਲੈ ਜਾਣ, ਕਿੰਨੇ ਕੁ ਨਾਲ ਹੋਰ ਛੁੱਟ ਜਾਣ। ਕੇਤੀ ਛੁੱਟੀ ਨਾਲ, ਕੇਤੀ ਤੋਂ ਭਾਵ ਕਿੰਨੀ ਕੁ ਬੇਗਿਣਤ ਹੋਰ ਨਾਲ ਛੁੱਟ ਜਾਏਗੀ ਸੰਗਤ ਕਰਨ ਵਾਲੀ। ਸਤਿਗੁਰੂ ਪਾਤਸ਼ਾਹ ਕਹਿਣ ਲੱਗੇ, ਨਾਮ ਜਪਣ ਵਾਲਿਆਂ ਦੇ ਲੋਕ ਪਰਲੋਕ ਵਿੱਚ ਮੁੱਖ ਉਜਲੇ ਹੁੰਦੇ ਹਨ। ਨਾਮੇ ਸਗਲੇ ਕੁੱਲ ਉਦਰੇ, ਨਾਮ ਜਪਣ ਵਾਲਿਆਂ ਦੀਆਂ ਸਾਰੀਆਂ ਕੁੱਲਾਂ ਤਰ ਜਾਂਦੀਆਂ। ਕੁੱਲ ਕਹੀਏ ਖਾਨਦਾਨ, ਨਾਨਕਿਆਂ ਦਾ ਖਾਨਦਾਨ ਵੀ ਤਰੇਗਾ, ਦਾਦਕਿਆਂ ਦਾ ਖਾਨਦਾਨ ਵੀ ਤਰੇਗਾ, ਸਹੁਰਿਆਂ ਦਾ ਖਾਨਦਾਨ ਵੀ ਤਰੇਗਾ। ਨਾਮ ਜਪਣ ਵਾਲਿਆਂ ਦੀਆਂ ਬੇਅੰਤ ਕੁਲਾਂ ਦਾ ਉਧਾਰ ਹੋ ਜਾਂਦਾ ਹੈ। ਨਾਮ ਹਮਾਰੇ ਕਾਰਜ ਸਿੱਧ, ਜਿਨ੍ਹਾਂ ਨੇ ਨਾਮ ਜਪਿਆ ਉਹਨਾਂ ਦੇ ਕਾਰਜ ਸਿੱਧ ਹੋ ਗਿਆ, ਸਫਲੇ ਹੋ ਗਿਆ, ਕਾਰਜਾਂ ਵਿੱਚ ਕੰਮਾਂ ਵਿੱਚ ਰੁਕਾਵਟ ਨਹੀਂ ਹੈ। ਨਾਮ ਸੰਗ ਇਹੋ ਮਨ ਆਗੀਦ, ਜਿਨ੍ਹਾਂ ਨੇ ਨਾਮ ਜਪਿਆ ਉਹਨਾਂ ਦਾ ਮਨ ਗੀਦ ਕਹੀਏ ਗਿੱਝ ਗਿਆ। ਆਪਾਂ ਕਹਿੰਦੇ ਨਾ ਆਹ ਬੰਦਾ ਤੇ ਬੜਾ ਗਿੱਝਿਆ ਹੋਇਆ, ਜਾਂ ਇਸ ਬੰਦੇ ਨੂੰ ਫਲਾਣੀ ਆਦਤ ਪੈ ਚੁੱਕੀ ਹੈ, ਇਹ ਉਹਨਾਂ ਆਪਣੀ ਆਦਤ ਕਰਕੇ ਆਦਤ ਤੋਂ ਮਜਬੂਰ ਹੈ, ਇਹ ਹਟ ਹੀ ਨਹੀਂ ਸਕਦਾ, ਗਿੱਝ ਜਾਣਾ, ਆਦਤ ਪੈ ਜਾਣੀ। ਸਤਿਗੁਰੂ ਕਹਿਣ ਲੱਗੇ ਨਾਮ ਜਪ ਜਪ ਕੇ ਸਾਡਾ ਮਨ ਗਿੱਝ ਗਿਆ ਹੈ, ਆਦਤ ਪੈ ਗਈ ਮਨ ਨੂੰ। ਕਾਹਦੀ ਆਦਤ ਪੈ ਗਈ? ਨਾਮ ਜਪਣ ਦੀ। ਹੁਣ ਅਸੀਂ ਹਰ ਵੇਲੇ ਵਾਹਿਗੁਰੂ ਵਾਹਿਗੁਰੂ ਦਾ ਚਿੰਤਨ ਕਰਦੇ ਹੀ ਰਹਿੰਦੇ, ਕਿਉਂਕਿ ਆਦਤ ਪੈ ਗਈ ਹੈ। ਜਿਹੜਾ ਕੰਮ ਰੋਜ਼ ਕਰੀਏ ਔਰ ਹਰ ਵੇਲੇ ਕਰੀਏ ਉਹਦਾ ਤਜਰਬਾ ਹੀ ਇੰਨਾ ਹੋ ਜਾਂਦਾ ਵੀ ਉਹ ਕੰਮ ਸੁੱਤੇ ਸਿੱਧੀ ਹੋਈ ਜਾਂਦਾ, ਆਪਣੇ ਆਪ ਹੀ ਹੋਈ ਜਾਂਦਾ। ਕੋਈ ਡਰਾਈਵਰ ਗੱਡੀ ਚਲਾਉਂਦਾ ਹੈ ਨਾ, ਆਪਾਂ ਗੱਡੀ ਚਲਾਵਾਂਗੇ, ਬੜਾ ਧਿਆਨ ਰੱਖੀਦਾ ਸੱਜੇ ਖੱਬੇ। ਜਿਹੜਾ ਡਰਾਈਵਰ ਰੋਜ਼ ਸੜਕ 'ਤੇ ਚੱਲਦਾ ਉਹਦਾ ਅਭਿਆਸ ਹੀ ਇੰਨਾ ਹੋ ਗਿਆ, ਉਹ ਗੱਲਾਂ ਬਾਤਾਂ ਵੀ ਕਰੀ ਜਾਂਦਾ, ਇੱਧਰ ਉੱਧਰ ਵੀ ਵੇਖੀ ਜਾਂਦਾ, ਗੱਡੀ ਵੀ ਦੁੜਾਈ ਜਾਂਦਾ, ਆਦਤ ਪੈ ਗਈ, ਅਭਿਆਸ ਹੋ ਗਿਆ। ਮਹਾਰਾਜ ਕਹਿਣ ਲੱਗੇ ਵੀ ਨਾਮ ਜਪਣ ਵਾਲਿਆਂ ਦਾ ਗੁਰਮੁਖੋ ਅਭਿਆਸ ਹੀ ਇੰਨਾ ਹੋ ਜਾਂਦਾ ਵੀ ਉਹਨਾਂ ਦਾ ਮਨ ਗਿੱਝ ਗਿਆ, ਆਦਤ ਬਣ ਗਈ ਹੈ, ਨਾਮ ਜਪਦੇ ਰਹਿੰਦੇ ਹਨ। ਨਾਮ ਜਪ ਕੇ ਗੁਰਮੁਖ ਨਿਰਭਉ ਹੋ ਜਾਂਦੇ। ਨਾਮ ਜਪਣ ਵਾਲਿਆਂ ਨੂੰ ਕਿਸੇ ਦਾ ਡਰ ਨਹੀਂ ਰਹਿੰਦਾ, ਐਸੀ ਨਾਮ ਦੀ ਮਹਿਮਾ ਹੈ। ਨਾਮੇ ਆਵਣ ਜਾਵਣ ਰਹੇ, ਜਿਨ੍ਹਾਂ ਨੇ ਨਾਮ ਜਪਿਆ ਉਹ ਜਨਮ ਲੈ ਕੇ ਆਉਣਾ ਤੇ ਮਰ ਕੇ ਜਾਣਾ ਰਹਿ ਜਾਂਦੇ, ਖਤਮ ਹੋ ਗਿਆ, ਨਾ ਜੰਮ ਕੇ ਆਉਣਾ ਪਵੇਗਾ, ਨਾ ਮਰ ਕੇ ਜਾਣਾ ਪਵੇਗਾ। ਨਾਮ ਜਪਣ ਵਾਲਿਆਂ ਦੇ ਜੰਮਣ ਮਰਨ ਖਤਮ ਹਨ। ਗੁਰਪੁਰੇ ਮਿਲੇ ਗੁਣਤਾਸ, ਮਹਾਰਾਜ ਇਹੋ ਜਿਹਾ ਨਾਮ ਕਿੱਥੋਂ ਮਿਲੇ ਅਤੇ ਨਾਮ ਜਪ ਕੇ ਉਹ ਪਰਮਾਤਮਾ ਕਿੱਥੋਂ ਮਿਲੇ? ਸਤਿਗੁਰੂ ਪਾਤਸ਼ਾਹ ਕਹਿਣ ਲੱਗੇ ਗੁਰਪੁਰੇ, ਪਹਿਲਾਂ ਭਾਈ ਪੂਰੇ ਗੁਰੂ ਨੂੰ ਲੱਭਣਾ ਪਵੇਗਾ। ਪਖੰਡੀਆਂ ਦੀ ਬਾਤ ਨਹੀਂ ਹੈ, ਦੁਨੀਆਂ ਦੇ ਲੋਕ ਤਾਂ ਥੋੜ੍ਹੇ ਥੋੜ੍ਹੇ ਪਦਾਰਥਾਂ ਵਿੱਚ ਆਪਣਾ ਇਮਾਨ ਹੀ ਵੇਚ ਦਿੰਦੇ, ਭਾਵੇਂ ਕੋਈ ਬੰਦਾ ਕਿੰਨਾ ਵੀ ਮਾੜਾ ਹੈ, ਕਰੈਕਟਰ ਦਾ ਕਿੰਨਾ ਵੀ ਖਰਾਬ ਹੈ, ਥੋੜ੍ਹਾ ਜਿਹਾ ਪਦਾਰਥ ਮਿਲਿਆ ਆਖਿਆ ਵੀ ਇਹਦੇ ਵਰਗਾ ਤਾਂ ਦੁੱਧ ਨਹਾਤਾ ਹੈ ਹੀ ਕੋਈ ਨਹੀਂ, ਇਹ ਦੁਨੀਆਂ ਦੀ ਹਾਲਤ ਹੈ। ਗੁਰਮੁਖਾ ਪਖੰਡੀ ਗੁਰੂ ਤਾਂ ਬੜੇ ਦੁਨੀਆਂ ਵਿੱਚ ਪਖੰਡ ਕਰਦੇ, ਦੁਨੀਆਂ ਨੂੰ ਭਰਮਾਉਂਦੇ, ਮਗਰ ਲਾਉਂਦੇ, ਪਰ ਸਭ ਤੋਂ ਪਹਿਲਾਂ ਤੈਨੂੰ ਪੂਰਾ ਗੁਰੂ ਲੱਭਣਾ ਪਵੇਗਾ। ਗੁਰਪੂਰੇ, ਜਦੋਂ ਪੂਰਾ ਗੁਰੂ ਲੱਭ ਲਵੇਂਗਾ, ਮੇਲੇ ਗੁਣਤਾਸ, ਗੁਣਤਾਸ ਤੋਂ ਭਾਵ ਹੁੰਦਾ ਗੁਣਾਂ ਦਾ ਖਜ਼ਾਨਾ, ਪਰਮਾਤਮਾ ਉਸ ਖਜ਼ਾਨੇ ਨੂੰ ਸਤਿਗੁਰੂ ਮੇਲ ਦਿੰਦੇ ਹਨ। ਓ ਨਾਨਕ ਸੁੱਖ ਸਹਿਜ ਨਿਵਾਸ, ਉਹਨਾਂ ਗੁਰਮੁਖਾਂ ਨੂੰ ਅਚੁੱਤ ਸੁੱਖ ਪ੍ਰਾਪਤ ਹੁੰਦਾ। ਅਚੁੱਤ ਸੁੱਖ, ਅਚੁੱਤ ਤੋਂ ਭਾਵ ਹੁੰਦਾ ਜਿਹੜਾ ਮੁਕੇ ਨਾ, ਸੁੱਖ ਹੈ ਨਾ ਸਾਨੂੰ ਸਾਡੇ ਘਰ ਦਾ ਪਰਿਵਾਰ ਦਾ, ਪਰ ਕੁਝ ਸਮੇਂ ਦਾ ਫਿਰ ਸੁੱਖ ਮੁਕੇਗਾ ਵੀ, ਕਦੇ ਬਿਪਤਾ ਵੀ ਪਵੇਗੀ, ਦੁੱਖ ਵੀ ਆਵੇਗਾ, ਪਰ ਕਹਿਣ ਲੱਗੇ ਉਹ ਪਰਮਾਤਮਾ ਦੀ ਪ੍ਰਾਪਤੀ ਦਾ ਸੁੱਖ ਅਚੁੱਤ ਹੈ, ਜਿਹੜਾ ਕਦੇ ਮੁੱਕਦਾ ਨਹੀਂ ਹੈ, ਗੁਰਮੁਖਾਂ ਦਾ ਉਹਦੇ ਵਿੱਚ ਨਿਵਾਸ ਹੁੰਦਾ ਹੈ। ਗੋਂਡ ਮਹੱਲਾ ਪੰਜਵਾਂ, ਨਿਮਾਣੇ ਕਹੋ ਜੋ ਦੇ ਤੋ ਮਾਨ, ਪਰਮਾਤਮਾ ਨਿਮਾਣਿਆਂ ਨੂੰ ਜਾ ਕੇ ਮਾਨ ਬਖਸ਼ਿਸ਼ ਕਰਦਾ ਹੈ। ਸਗਲ ਭੁੱਖੇ ਕਹੋ ਕਰਤਾ ਦਾਨ, ਜਿੰਨੇ ਭੁੱਖੇ ਨੇ, ਭੁੱਖੇ ਕੌਣ ਨੇ, ਸਾਰੀ ਦੁਨੀਆਂ ਦੇ ਜੀਵ ਹੀ ਭੁੱਖੇ ਨੇ, ਕਿਹਨੂੰ ਭੁੱਖ ਨਹੀਂ ਲੱਗਦੀ ਹੈ, ਭਾਵੇਂ ਪਾਣੀ ਵਿੱਚ ਰਹਿਣ ਵਾਲੇ ਜੀਵ ਨੇ, ਭਾਵੇਂ ਰੇਗਿਸਤਾਨ ਵਿੱਚ ਰਹਿੰਦੇ ਪਏ, ਭਾਵੇਂ ਹਵਾ ਵਿੱਚ ਰਹਿੰਦੇ ਪਏ, ਅੰਤਰਿਕਸ਼ ਦੇ ਵਿੱਚ, ਭਾਵੇਂ ਧਰਤੀ 'ਤੇ ਰਹਿਣ ਵਾਲੇ ਸਾਡੇ ਵਰਗੇ, ਭੁੱਖ ਕਿਹਨੂੰ ਨਹੀਂ ਲੱਗਦੀ ਹੈ? ਜਿਹਨੂੰ ਢਿੱਡ ਲੱਗਾ ਉਹਨੂੰ ਭੁੱਖ ਵੀ ਲੱਗਣੀ ਹੈ, ਭਾਵੇਂ ਥੋੜ੍ਹੀ ਲੱਗੇ ਅਤੇ ਭਾਵੇਂ ਬਹੁਤੀ ਲੱਗੇ, ਪਰ ਭੁੱਖ ਤਾਂ ਸਾਰਿਆਂ ਨੂੰ ਹੀ ਨਹੀਂ ਹੈ ਨਾ। ਉਹ ਪਰਮਾਤਮਾ ਸਗਲ ਭੁੱਖੇ ਕਹੋ, ਜਿੰਨੇ ਵੀ ਭੁੱਖੇ ਨੇ, ਜਿੰਨੀ ਕਾਇਨਾਤ ਬਣਾਈ, ਜਿੰਨੇ ਜੀਵ ਬਣਾਏ, ਸਾਰਿਆਂ ਦੇ ਭੁੱਖਿਆਂ ਦੀ
ਉਹ ਪਾਲਣਾ ਕਰਦਾ, ਪੇਟ ਭਰਦਾ ਸਾਰਿਆਂ ਦੇ। ਮਹਾਰਾਜ ਕਹਿਣ ਲੱਗੇ ਸਗਲ ਭੁੱਖੇ ਕੋ ਕਰਤਾ ਦਾਨ, ਦਾਨ ਦਿੰਦਾ ਪਿਆ ਰੋਜੀ ਰੋਟੀ ਦਾ, ਸਾਰੇ ਸੰਸਾਰ ਨੂੰ ਪਾਲਦਾ ਹੈ। ਗਰਭ ਘੋਰ ਮੈਂ ਰੱਖਣਹਾਰ, ਮਾਤਾ ਦੇ ਗਰਭ ਦੇ ਵਿੱਚ ਜਿਸ ਨੂੰ ਘੋਰ ਕਹੀਏ ਬੜਾ ਭਿਆਨਕ ਕਿਹਾ ਜਾਂਦਾ ਹੈ। ਮਾਤਾ ਦੇ ਗਰਭ ਦੇ ਵਿੱਚ ਜਿੱਥੇ ਬੱਚੇ ਦੀ ਪੈਦਾਇਸ਼ ਹੁੰਦੀ ਹੈ, ਬੱਚੇ ਦਾ ਸਰੀਰ ਬਣਦਾ ਹੈ, ਉੱਥੇ ਉਹ ਰੱਖਣ ਵਾਲਾ ਤਿੱਥੈ ਤੂੰ ਸਮਰੱਥ, ਜਿੱਥੈ ਕੋਈ ਨਾਹੀ ਐਸਾ ਉਹ ਸਮਰੱਥ ਹੈ। ਇਸ ਠਾਕਰ ਕੋ ਸਦਾ ਨਮਸਕਾਰ, ਭਾਈ ਐਸੇ ਪਰਮਾਤਮਾ ਨੂੰ ਨਮਸਕਾਰ ਹੀ ਕਰਨੀ ਬਣਦੀ। ਆਪਾਂ ਆਖਦੇ ਨਾ ਕੋਈ ਬੰਦਾ ਬਹੁਤਾ ਸਿਆਣਾ ਹੋਵੇ, ਬਹੁਤਾ ਅਕਲਮੰਦ ਹੋਵੇ, ਬਹੁਤੇ ਚੰਗੇ ਕੰਮ ਕਰੇ, ਤਾਂ ਆਪਾਂ ਕੀ ਕਹਿੰਦੇ ਹਾਂ? ਭਾਈ ਤੈਨੂੰ ਤਾਂ ਮੱਥਾ ਟੇਕਣਾ ਹੀ ਬਣਦਾ, ਤੇਰੇ ਨਾਲ ਨਹੀਂ ਪੂਰਾ ਲਿਆ ਜਾ ਸਕਦਾ, ਤੂੰ ਤਾਂ ਨਮਸਕਾਰ ਕਰਨ ਦੇ ਯੋਗ ਹੈ। ਪਾਤਸ਼ਾਹ ਕਹਿਣ ਲੱਗੇ ਉਹ ਪਰਮਾਤਮਾ ਇੰਨਾ ਚੰਗਾ ਹੈ, ਇੰਨਾ ਚੰਗਾ ਹੈ ਵੀ ਉਹਨੂੰ ਤਾਂ ਨਮਸਕਾਰ ਹੀ ਕਰਨੀ ਬਣਦੀ ਹੈ, ਉਹਨੂੰ ਤਾਂ ਮੱਥਾ ਟੇਕਣਾ ਹੀ ਬਣਦਾ ਹੈ। ਐਸੋ ਪ੍ਰਭ ਮਨ ਮਾਏ ਧਿਆਏ, ਇਸ ਤਰ੍ਹਾਂ ਦਾ ਉਹ ਪਰਮਾਤਮਾ ਹੈ ਗੁਰਮੁਖ, ਜਿਹੜੇ ਉਸਨੂੰ ਆਪਣੇ ਮਨ ਵਿੱਚ ਧਿਆਉਂਦੇ ਹਨ। ਘੱਟ ਆਵ ਘੱਟ ਜਤ ਕਤੇ ਸਹਾਏ, ਉਹ ਪਰਮਾਤਮਾ ਘੱਟ ਕਹੀਏ ਸੌਖੇ ਜਿਹੜੇ ਰਾਹ ਨੇ ਨਾ ਦੁਨੀਆਂ ਦੇ, ਸੌਖਿਆਂ ਰਾਹਾਂ 'ਤੇ ਵੀ ਬੜੀ ਮਦਦ ਕਰਦਾ ਹੈ। ਅਤੇ ਗੁਰਮੁਖੋ ਆਵ ਘੱਟ ਕਹਿੰਦੇ ਔਖੇ ਰਾਹ ਨੂੰ, ਕਠਿਨ ਰਾਹ ਹੋਵੇ, ਜਿੱਥੇ ਤੁਰਨਾ ਵੀ ਔਖਾ ਹੋਵੇ, ਜਿੱਥੇ ਜੰਗਲ ਹੋਣ, ਜਿੱਥੇ ਬੀਆਬਾਨ ਹੋਵੇ, ਜਿੱਥੇ ਮੁਸੀਬਤਾਂ ਹੀ ਮੁਸੀਬਤਾਂ ਹੋਣ, ਘੱਟ ਤੋਂ ਭਾਵ ਸੌਖਾ ਰਾਹ, ਸੌਖੇ ਰਾਹ ਤੋਂ ਭਾਵ ਸੁੱਖ ਵਾਲੇ ਕੰਮ, ਜਿੱਥੋਂ ਸੁੱਖ ਮਿਲੇ ਉੱਥੇ ਵੀ ਪਰਮਾਤਮਾ ਤੇਰੀ ਮਦਦ ਕਰਦਾ, ਸੁੱਖ ਵੀ ਤਾਂ ਮਿਲਦਾ। ਆਵ ਘੱਟ ਔਖੇ ਰਾਹ, ਜਿੱਥੇ ਮੁਸੀਬਤਾਂ ਹੀ ਹੋਣ, ਇੱਧਰ ਵੀ ਮੁਸੀਬਤ, ਉੱਧਰ ਵੀ ਮੁਸੀਬਤ, ਅੱਗੇ ਵੀ ਮੁਸੀਬਤ, ਪਿੱਛੇ ਵੀ ਮੁਸੀਬਤ, ਉਹਨੂੰ ਕਹਿੰਦੇ ਆਵ ਘੱਟ, ਔਖਾ ਰਸਤਾ ਜਿੱਥੇ ਮੁਸੀਬਤਾਂ ਹੋਣ। ਜਤ ਕਤ ਹੈ ਸਹਾਏ, ਜਿੱਥੇ ਕਿੱਥੇ ਉਹ ਸਹਾਇਤਾ ਕਰਦਾ, ਨਾ ਸੌਖੇ ਰਾਹ 'ਤੇ ਨਾ ਔਖੇ ਰਾਹ 'ਤੇ, ਛੱਡਦਾ ਨਹੀਂ ਕਿਤੇ ਵੀ, ਸਾਰਿਆਂ ਥਾਵਾਂ 'ਤੇ ਮਦਦਗਾਰ ਹੈ। ਰਹਾਓ ਰੰਕ ਰਾਓ ਜਾਂ ਕਹਿ ਇੱਕ ਸਮਾਨ, ਉਸ ਪਰਮਾਤਮਾ ਦੇ ਸਾਹਮਣੇ ਰਾਜਾ ਕੀ ਅਤੇ ਰੰਕ ਕੀ? ਆਪਾਂ ਆਖਦੇ ਉਹ ਫਲਾਣਾ ਰਾਜਾ ਆਉਂਦਾ, ਖੜ ਚੱਲੀਏ ਵੇਖੀਏ ਰਾਜਾ ਆ ਰਿਹਾ, ਅਤੇ ਜੇ ਕੋਈ ਰੰਕ ਮਿਲ ਜਾਵੇ ਗਰੀਬ ਉਹਨੂੰ ਵੇਖੀਦਾ। ਸਾਡੇ ਵਾਸਤੇ ਰਾਜਾ ਵੱਖਰਾ ਹੈ ਅਤੇ ਰੰਕ ਕਹੀਏ ਕੰਗਾਲ ਵੱਖਰਾ, ਗਰੀਬ ਵੱਖਰਾ। ਗਰੀਬ ਨੂੰ ਅਸੀਂ ਮਾੜਾ ਬਚਨ ਬੋਲਦੇ ਹਾਂ, ਗਾਲ ਮੰਦਾ ਕਰਦੇ, ਰਾਜੇ ਨੂੰ ਅਸੀਂ ਸਲਾਮਾਂ ਕਰਦੇ, ਇਹ ਸਾਡੀ ਬਿਰਤੀ ਹੈ, ਸਾਡੀ ਸੋਚ ਹੈ। ਪਰਮਾਤਮਾ ਦੀ ਨਜ਼ਰ ਵਿੱਚ ਕੀ ਰਾਜਾ ਅਤੇ ਕੀ ਗਰੀਬ, ਉਹਦੇ ਵਾਸਤੇ ਬਰਾਬਰ ਹੀ ਨੇ। ਦਸਵੇਂ ਪਾਤਸ਼ਾਹ ਨੂੰ ਪੁੱਛਿਆ ਕਿਸੇ ਨੇ, ਮਹਾਰਾਜ ਰਾਜਾ ਕੀ ਹੈ ਅਤੇ ਭਿਖਾਰੀ ਕੀ ਹੈ, ਮੰਗਤਾ ਕੀ ਹੈ, ਕੀ ਫਰਕ ਦੋਨਾਂ ਦਾ? ਅਤੇ ਪਾਤਸ਼ਾਹ ਨੇ ਕਿਹਾ, ਕਹਿਣ ਲੱਗੇ ਡਿੰਬ ਕਰੇ ਬਿਨ ਹਾਥ ਨਾ ਆਵੇ, ਜਿੰਨਾ ਚਿਰ ਬੰਦਾ ਪਖੰਡ ਨਹੀਂ ਨਾ ਕਰਦਾ, ਚਤੁਰਾਈ ਨਹੀਂ ਨਾ ਕਰਦਾ, ਚੁਲਾਕੀ ਨਹੀਂ ਨਾ ਕਰਦਾ, ਉਨਾ ਚਿਰ ਪਦਾਰਥ ਹੱਥ ਨਹੀਂ ਆਉਂਦਾ, ਵਸਤੂ ਹੱਥ ਨਹੀਂ ਆਉਂਦੀ, ਬੰਦਾ ਵਸਤੂ ਵਾਸਤੇ ਡਿੰਬ ਕਰਦਾ, ਡਿੰਬ ਕਹੀਏ ਪਖੰਡ ਕਰਦਾ। ਕੋਈ ਸਾਧੂ ਬਣ ਗਿਆ, ਅੱਖਾਂ ਮੀਟ ਕੇ ਆਖਦਾ ਮੈਂ ਰੱਬ ਨਾਲ ਜੁੜਿਆ ਹੋਇਆ, ਪਰ ਲੋਕਾਂ ਨੂੰ ਵਿਖਾਉਂਦਾ ਪਿਆ ਜੁੜਿਆ ਕੋਈ ਨਹੀਂ, ਅਸਲ ਵਿੱਚ ਲੁੱਟਣਾ ਚਾਹੁੰਦਾ, ਡਿੰਬ ਕੀਤਾ, ਪਖੰਡ ਕੀਤਾ। ਵਪਾਰੀ ਵਪਾਰ 'ਤੇ ਬੈਠਾ ਪਖੰਡ ਕਰਦਾ, ਕੰਮਕਾਰ ਵਾਲਾ ਕੰਮਕਾਰ ਵਿੱਚ ਪਖੰਡ ਕਰ ਕਰਕੇ ਵਿਖਾਉਂਦਾ। ਮਹਾਰਾਜ ਕਹਿਣ ਲੱਗੇ ਡਿੰਬ ਕਰੇ ਬਿਨ ਹਾਥ ਨਾ ਆਵੇ, ਪਖੰਡ ਕੀਤੇ ਬਿਨਾਂ ਪਦਾਰਥ ਨਹੀਂ ਆਉਂਦਾ। ਕੋਊ ਕਾਹੂ ਕੋ ਸੀਸ, ਨਾ ਸੀਸ ਨਵਾਵੇ। ਜੇ ਤੁਹਾਡੇ ਕੋਲ ਪੈਸਾ ਨਹੀਂ ਨਾ ਹੈਗਾ, ਤੁਸੀਂ ਸੰਸਾਰ ਵਿੱਚ ਚੰਗਾ ਰੁਤਬਾ ਨਹੀਂ ਨਾ ਰੱਖਦੇ, ਕੋਈ ਤੁਹਾਨੂੰ ਸਿਰ ਨਹੀਂ ਝੁਕਾਏਗਾ। ਕਿਉਂ ਨਹੀਂ ਝੁਕਾਏਗਾ? ਕਿਉਂਕਿ ਤੁਹਾਡੇ ਕੋਲ ਪਦਾਰਥ ਨਹੀਂ ਹੈ, ਤੁਹਾਡੇ ਕੋਲ ਮਾਇਆ ਨਹੀਂ ਹੈ, ਤੁਹਾਡੇ ਕੋਲ ਚੰਗਾ ਘਰ ਨਹੀਂ ਹੈ, ਤੁਹਾਡੇ ਕੋਲ ਚੰਗੀ ਗੱਡੀ ਨਹੀਂ ਹੈ, ਤੁਹਾਡੇ ਕੋਲ ਬੈਂਕ ਬੈਲੈਂਸ ਨਹੀਂ ਹੈ, ਕੌਣ ਤੁਹਾਨੂੰ ਸਿਰ ਨਵਾਵੇ? ਕਿਸੇ ਨੇ ਸਿਰ ਨਵਾ ਕੇ ਤੁਹਾਡੇ ਤੋਂ ਕੀ ਲੈਣਾ? ਸਿਰ ਬੰਦਾ ਉਹਦੇ ਅੱਗੇ ਨਵਾਉਂਦਾ ਜਿਹਦੇ ਕੋਲ ਬਹੁਤੀ ਮਾਇਆ ਹੈ, ਬਹੁਤਾ ਪਦਾਰਥ ਹੈ। ਅਤੇ ਦੁਨੀਆ ਪਦਾਰਥਾਂ ਮਗਰ ਭੱਜਦੀ ਕਿਉਂ ਹੈ? ਦਿਨੇ ਰਾਤ ਲੋਕ ਕੰਮ ਕਿਉਂ ਕਰਦੇ, ਮਾਇਆ ਕਿਉਂ ਕਮਾਉਂਦੇ? ਇਸੇ ਵਾਸਤੇ ਵੀ ਮੇਰੇ ਕੋਲ ਧਨ ਹੋਵੇ, ਦੁਨੀਆ ਮੈਨੂੰ ਨਮਸਕਾਰਾਂ ਕਰੇ ਵੀ ਇਹ ਜੀ ਫਲਾਣਾ ਸ਼ਾਹੂਕਾਰ ਹੈ, ਫਲਾਣਾ ਰਾਜਾ ਹੈ, ਇਹ ਤਾਂ ਫਲਾਣਾ ਸੇਠ ਹੈ। ਸਤਿਗੁਰੂ ਪਾਤਸ਼ਾਹ ਕਹਿਣ ਲੱਗੇ ਡਿੰਬ ਕਰੇ ਬਿਨ ਹਾਥ ਨਾ ਆਵੇ, ਪਖੰਡ ਕੀਤੇ ਬਿਨਾਂ ਮਾਇਆ ਕੋਲ ਨਹੀਂ ਆਉਂਦੇ। ਅਤੇ ਜਿੰਨਾ ਚਿਰ ਮਾਇਆ ਕੋਲ ਨਹੀਂ ਆਉਂਦੀ ਹੈ, ਕੋਊ ਕਾਹੂ ਕੋ ਸੀਸ ਨਾ ਨਿਵਾਵੇ, ਕੋਈ ਕਿਸੇ ਨੂੰ ਸਿਰ ਨਹੀਂ ਝੁਕਾਉਂਦਾ। ਅਗਲਾ ਬਚਨ ਕਰਦੇ ਕਹਿਣ ਲੱਗੇ ਜੋ ਇਹੋ ਪੇਟ ਨਾ ਕਾਹੂ ਹੋਤਾ, ਜੇ ਕਿਤੇ ਇਹ ਢਿੱਡ ਨਾ ਲੱਗਾ ਹੁੰਦਾ,
पेट लगा ना अपने सारियां नूं, कीड़ी नूं भी लगा, हाथी नूं भी लगा, आपां नूं भी लगा, सारे पशु पंछियां नूं ढिड ते लगा ही होया। जो ये पेट ना काहू होता, जे ये ढिड किते ना लगा होंदा। दसवें महाराज कहन लगे, गुरमुखा बचन है तेरे समझन वास्ते, राव रंग काहू को कहता, फिर कौन राजा ते कौन मंगता सी। फिर कोई राजा भी नहीं सी होना, कोई मंगता भी नहीं सी होना। राजा तो बनया भी ढिड लगा, ढिड लगा वो पदार्थ कट्ठे करता पाया, जिदे को पदार्थ ज़्यादा कट्ठे हो गए वह राजा बन गया, जिदे को पदार्थ घट कट्ठे हो गरीब बन गया। हुण गरीब अमीर नूं सलाम करदा। साडी नज़र दे विच राजा वखरा तां है क्योंकि राजे कोल बहुती माया है, ते कंगाल मंगता तां असीं वखरा वेखदे हां वी उह बिल्कुल गरीब, उहदे कोल है कख नहीं। पर जे गुरमुखो ढेडी ना लगा हुंदा, ना राजा माया कट्ठी करदा, ना कंगाल कंगाल कोई हुंदा, सारिआं ने फिर बराबर ही होना सी, फिर आपां किसे नूं राजा नहीं सी कहना, सारे अपनी नज़र विच बराबर होने सन। हुण राजा ते मंगता तां वखरे वखरे ने क्योंकि रब ने ढिड ला दिता, ढिड वास्ते बंदा पदार्थां पिछे दौड़दा, जिहदे कोल ज़्यादा हो गया वह राजा बन गया, जिहदे कोल थोड़े ने वह मंगता बन गया। ये साडी नज़र है, साडी सोच है, साडी बिरती है। देना सानू राजे ने भी कुछ नहीं है, तो देना मंगते ने भी कुछ नहीं है, पर असी राजे नू सलाम करांगे खड़ खड़ के, तो मंगते नू नफरत करांगे भावें मंगता कुछ भी ना कवे। महाराज कहन लगे, डिंब करे बिन हाथ न आवै, को न काहू सीस निभावै, जो ए पेट न काहू होता, राव रंग काहू को कहता। जे ढेडी नहीं हुंदा ते ना कोई राजा ते ना कोई भिखारी होना ही नहीं सी, पर साडी नज़र विच राजा रंग है। महाराज फरमाउंदे हन, रंग राओ जाकै एक समान, परमात्मा जिहड़ा है उहदी नज़र विच सारे ही बराबर ने। जे राजे ने फरियाद कीती है ना, उन्नी ही राजे की सुनी जानी है ते उन्नी ही भिखारी की सुनी जानी है। दुनिया के कानून ने कोर्ट भी राजियां का फैसला मनदियां, जो राजे ने कह दिता ना अदालत भी फैसला वो करती है, गरीब नूं कोई नहीं पुछदा। परमात्मा की अदालत एक इहो जी है, उत्थे राजा भी ते भिखारी बराबर ने, दोनों की बराबर ही सुनी जानी है, क्योंकि रब की नज़र विच सारे बराबर हन। कीट हस्त सगल पुराण, कीड़ियां विच हस्त कहिए, हाथी विच, कीड़ी विच, हाथी विच, वो सारियां विच पूर्ण ही है। योग मत वाले कहिंदे भी रब है सारियां विच, पर है उन्ना उन्ना जिन्ना जिन्ना शरीर है। उन्होंने एक उदाहरण दिती है, एक बंदे ने वड्डा कमरा पाया, एक ने छोटा पा लिया, कमरे दो ने। वड्डे कमरे दे विच आकाश ज़्यादा दिसदा है, तो छोटे कमरे विच थोड़ा दिसदा, पर दिसदा दोनों जी है। योग मत वालियां दा विचार ये है भी रब है सारियां विच, वड्डे शरीरां विच उहदा आकार वड्डा है, तो छोटे शरीरां विच उहदा आकार छोटा, पर है सारियां च। इसे तरह महाराज बख्शिश करदे कहन लगे, ओ परमात्मा सारियां थावां विच समाया होया है। पढ़ोगे बब्बिओ? महाराज बख्शिश करदे कहन लगे, ओ परमात्मा ऐसा है, कीट हस्त सगल पुराण, ओ कीड़ियां दे विच हस्त कहिए, हाथी दे विच सारियां थावां ते ओ परिपूर्ण है, सारिआं थावां ते ओह समाया होया है। बियो पूछ ना मसल धरै, ओह जिहड़ा परमात्मा है, बियो कहिए किसे दूजे तो पुछ के सलाह नहीं करदा। राजिआं ने सलाहकार रखे हुंदे ना, आ मेरा सलाहकार है, तीन चार पाँच सत्त सलाहकार हुंदे, जिवें ओह राजे दे कन्न विच फूक मारदे राजा उवें करदा। राजा ते इक कठ पुतली है, जिवें ओहदे नाल दे चलाउंदे उवें ही ओह करदा, क्योंकि उन्हें रखे उन्हें सलाहकार, फलाना सलाहकार, फलाने का सलाहकार दी चलती है। राजे नूं जिवें कहिंदे उवें करी जांदा। मुख्यमंत्रियों के सलाहकार होंदे, प्रधानमंत्री का मंत्रियों के सलाहकार होंदे ना, सलाह लैके फिर चलते, वो सर्वे करते रहिंदे दुनिया का भी कित्थे की हो रहा, कित्थे की हो रहा, की करना चाहिए, उहदे मुताबक वो सलाह देंदे भी राजा इस तरह कर। परमात्मा नूं ना सर्वे करन दी लोड़ पैंदी है, ना उहनूं सलाहकार रखन दी लोड़ पैंदी, उह किसे नूं सलाह लैंदा ही नहीं। भावें कोई राजा, भावें कोई मंगता, किसे दी उह सलाह नहीं लैंदा, अपनी मर्जी। बीओ, बीओ तो भाव हुंदा दूजा, बीओ पूछ ना, किसे दूजे नूं उह पुछदा ही नहीं, ना मसलत धरै,
ना किसी की सलाह अपने कन्ना ते रखता, उन्हें कोई सलाह नहीं दे सकता, वो मर्जी का मालिक है। जो कुछ करे सो आपे करे, जो उन्हें करना है ना उन्हें आपे ही करना, वो किसी नूं जाके पुछदा नहीं भी फलाने बंदे आ दस मैं की करा, नहीं उन्हें ना कोई दसन वाला ना कोई पूछन वाला, अपनी मर्जी आप करता है। जाका अंत ना जान सकोए, उस परमात्मा दा कोई नहीं जे अंत जानदा, ना कोई अंत पा सकया है। आपे आप निरंजन सोए, वो निरंजन कहिए माया दा पति अपने आप ही सवायमान है। आप आकार आप निरंकार, वो आकार कहिए शरीर वाला भी आप है, ते निरंकार तो भाव है शरीर तो बिना भी है, जदों चाहे वह शरीर बना लैंदा है, जदों चाहे वह शरीर समाप्त कर लैंदा है, ऐसा वो परमात्मा है। घट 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 सब घट आधार, इतने चार वारी महाराज ने घट शब्द वरत्या, तो गुरमुखो चार ने खानिया अंडज जेरज सेतज ते उत्पुज, कहन तो भाव यह है भी चारे खानिया आधार कही आसरा देन वाला है, आंडिया विच पैदा होने वाले इस तरह कह लीए जेर विचों पैदा होने वाले, धरती तो पैदा होने वाले, तो पसीने तो पैदा होने वाले, जिन्हें भी जीव जंतु ने सारिया नू आसरा देन वाला वो खुद आप है। नाम रंग भगत पहला, जिन्हां नू नाम दा रंग चढ़िया वो भगतां नू प्रेम दा रंग चढ़ गया है। जस करते संत सदा निहाल, जस करन वाले साधु सदा निहाल हुंदे हन। नाम रंग जान रहे अघाए, नाम दा रंग जिन्हां नू चढ़ गया ना गुरमुखो, नाम दा प्रेम जिन्हां नू लग गया वो गुरमुख सदा वास्ते अघाए कहिए रज गए, नाम जपन वाले रजे हन। नानक तिन जन लागे पाए, सतगुरु पातशाह कहन लगे गुरमुख जेडे ने नाम जपन वालियां दे चरणी लग जांदे, जेडे चरणी लग जांदे उन्हां दा भला हो जांदा है। गुरु अर्जन दे पातशाह कहन लगे असी ते नाम जपन वालियां दे चरणां ते नमस्कार करदे आ, ते गुरमुखो तुसी भी नाम जपन वालियां दे चरणां ते नमस्कार करो, तुहाडा भला होवेगा, नाम दी ऐसी महिमा है, नानक तिन जन लागे पाए, नाम जपन वालियां दे पाए कि ये चरणी लगना करो। गोंड महला पंजवा, जाके संग यहो मन निर्मल, सतगुरु पातशाह कहन लगे जेडे रब दे प्यारे ने रब दे भगत ने ना, से संतन हर के मेरे मीत, जेडे संत रब दे मित्र ने, ते पातशाह कहन लगे जाके संग यहो मन निर्मल, उन्हां संतां दी संगत करके मन निर्मल हो जांदा। रहाओ दी पंक्ति विच महाराज कह रहे ने जिहड़े संत ने, इत्थे वचन आ गया जाकै संग, उन्हां संतां दी संगत करके इहो मन निर्मल, संतां दी संगत तां करी दी है कि मन निर्मल हो जावे, क्योंकि उन्हां कोल नाम दी महिमा है। जाकै संग हर हर सिमरन, जिन्हां दा संग करके हर हर कहिए सिमरन दी प्राप्ति हुंदी है, साधुआं दी संगत करके गुरमुखां दी संगत करके वाहिगुरू वाहिगुरू दा सिमरन प्राप्त हुंदा है। जाके संग किलबिख होहे नास, जिन्हां साधुआं दी संगत करके किलबिख कहिए बज्र पाप नास हो जांदे, बज्र पाप जिहड़े ने ना साधु दी संगत करके नास हुंदे हन। जाके संग हृदय प्रकाश, साधुआं दी संगत करके हिरदे विच प्रकाश हुंदा। वैसे अजकल ते दुनिया दे लोक साधु दी संत दी निंदा ही करदे बहुते, अते इसे तरह हासी करदे मखौल करदे संतां दे जीवन दे उपर साधुआं दे जीवन दे उपर, पर धन गुरु अर्जन देव महाराज जी उन्हां साधुआं दी सिफत करदे पै, वडियाई करदे पै, महिमा करदे पै, कहन लग के कहन लगे जाकै संग हृदय प्रगास, एक साधु ऐसा है जिहदी संगत करके हिरदे विच प्रकाश हुंदा, हिरदे विच ज्ञान पैदा हुंदा, हिरदे विच भाव भावना पैदा हुंदी है। से संतन हर के मेरे मीत, महाराज कहन लगे वो संत जेडे हरी दे ने ना मेरे मित्र ने, गुरु अर्जन देव पातशाह जी ऐसे संतां नू अपना मित्र कह रहे ने, ते साडे वर्गे जेडे लोग ने वो संतां दी निंदिया करदे पै, संत दी निंदिया करनी गुरु दी निंदिया करनी है, साधु दी निंदिया करनी गुरु दी निंदिया करनी है। मनमुख लोग ऐसी अवैधताइयां वाले वचन करदे निंदिया और हासी करदे साधु नू, महाराज कहन लगे से संतन ऐसे जड़े संत ने हर के रब दे नाम जपन वाले मेरे मीत, वो साडे मित्र ने। गुरु अर्जन देव पातशाह कहन लगे
ਨਾਮ ਜਪਣ ਵਾਲੇ ਸੰਤ ਤੇ ਸਾਡੇ ਮਿੱਤਰ ਹਨ। ਕੇਵਲ ਨਾਮ ਗਾਇਐ ਜਾਂ ਕੇ ਨੀਤ, ਕਿਉਂਕਿ ਉਹ ਜਿਹੜੇ ਸੰਤ ਨੇ ਨਾ ਉਹ ਕੇਵਲ ਤੇ ਕੇਵਲ ਨਾਮ ਹੀ ਜਪਦੇ। ਕੇਵਲ ਤੋਂ ਭਾਵ ਇਹ ਹੈ ਵੀ ਆਪਾਂ ਕਹਿੰਦੇ ਵੀ ਇੱਕੋ ਇੱਕ ਕੰਮ ਕਰਨਾ। ਕਿਹੜਾ ਕੰਮ ਕਰਨਾ? ਨਾਮ ਜਪਣਾ। ਸੰਤਾਂ ਦਾ ਕੰਮ ਇੱਕੋ ਇੱਕ ਹੀ ਹੈ। ਕਿਹੜਾ ਕੰਮ ਹੈ? ਨਾਮ ਜਪਣਾ। ਕੇਵਲ ਨਾਮ, ਇੱਕੋ ਇੱਕ ਨਾਮ ਹੀ ਉਹ ਗੁਰਮੁਖ ਜਿਹੜੇ ਨੇ ਜਪਦੇ। ਕਦੋਂ ਜਪਦੇ ਜੀ? ਮਹਾਰਾਜ ਕਹਿਣ ਲੱਗੇ ਨੀਤ, ਨੀਤ ਤੋਂ ਭਾਵ ਰੋਜ਼, ਹਰ ਵੇਲੇ, ਜਦੋਂ ਵੀ ਜਾਓ ਉਦੋਂ ਹੀ ਉਹ ਨਾਮ ਜਪਦੇ ਹਨ। ਜਾ ਕੇ ਮੰਤਰ ਹਰ ਹਰ ਮਨ ਵਸੈ, ਐਸੇ ਸਾਧੂਆਂ ਦਾ ਮੰਤਰ ਲੈ ਕੇ, ਬਖਸ਼ਿਸ਼ ਲੈ ਕੇ ਉਹ ਪਰਮਾਤਮਾ ਹਿਰਦੇ ਵੱਸਦਾ ਹੈ। ਪਰਮਾਤਮਾ ਹਿਰਦੇ ਵਿੱਚ ਕਿਵੇਂ ਵੱਸਦਾ ਹੈ? ਕਿਸੇ ਸਾਧੂ ਦੇ ਕੋਲੋਂ ਮੰਤਰ ਲੈ ਕੇ, ਸਲਾਹ ਲੈ ਕੇ, ਬਖਸ਼ਿਸ਼ ਲੈ ਕੇ ਹਿਰਦੇ ਵਿੱਚ ਵੱਸਦਾ ਹੈ। ਜਾ ਕੇ ਉਪਦੇਸ਼ ਭਰਮ ਭਉ ਨਸੈ, ਜਿਨ੍ਹਾਂ ਦਾ ਉਪਦੇਸ਼ ਲੈ ਕੇ ਭਰਮ ਖਤਮ ਹੋ ਜਾਂਦਾ ਹੈ ਅਤੇ ਭਉ ਵੱਸੈ। ਭਉ ਕਹੀਏ ਪਰਮਾਤਮਾ ਦਾ ਡਰ ਮਨ ਵਿੱਚ ਵੱਸਦਾ ਹੈ। ਜਿੰਨਾ ਚਿਰ ਡਰੇਗਾ ਨਹੀਂ ਉਨਾ ਚਿਰ ਪਾਵੇਗਾ ਨਹੀਂ। ਪਰਮਾਤਮਾ ਦਾ ਡਰ ਵੱਸ ਜਾਂਦਾ ਹੈ ਤੇ ਭਰਮ ਨਾਸ ਹੋ ਜਾਂਦਾ ਹੈ। ਜਾ ਕੇ ਕੀਰਤਨ ਕੀਰਤ ਨਿਰਮਲ ਸਾਰ, ਜਿੰਨਾ ਸਾਧੂਆਂ ਦੀ ਕੀਰਤੀ ਨਿਰਮਲ ਹੈ, ਸ੍ਰੇਸ਼ਟ ਹੈ। ਐਸੇ ਜਿਹੜੇ ਸਾਧੂ ਹਨ ਉਹ ਸਾਰ ਕਹੀਏ ਸ੍ਰੇਸ਼ਟ ਹਨ, ਨਿਰਮਲ ਹਨ। ਐਸੇ ਸਾਧੂਆਂ ਦੀ ਕੀਰਤੀ ਵੀ ਨਿਰਮਲ ਹੈ। ਸੰਸਾਰ, ਐਸੇ ਸਾਧੂਆਂ ਦੇ ਚਰਨਾਂ ਦੀ ਧੂੜੀ ਸੰਸਾਰ ਚਾਹੁੰਦਾ। ਕੁਝ ਲੋਕ ਨੇ ਦੁਨੀਆਂ ਵਿੱਚ ਜਿਹੜੇ ਨਿੰਦਿਆ ਕਰਦੇ, ਬਹੁਤ ਥੋੜੇ। ਬਾਕੀ ਤੇ ਸਾਧੂਆਂ ਦੇ ਚਰਨਾਂ ਦੀ ਧੂੜੀ ਚਾਹੁੰਦੇ ਬਹੁਤੇ ਲੋਕ। ਨਾਨਕ ਦਾਸ ਹੈ ਸੁਖ ਮੰਗੈ ਮੋਕੋ ਕਰ, ਸੰਤਨ ਕੀ ਧੂਰੇ। ਸਾਧੂਆਂ ਦੇ ਚਰਨਾਂ ਦੀ ਧੂੜੀ ਤੇ ਸੰਸਾਰ ਚਾਹੁੰਦਾ ਹੈ। ਕੋਟ ਪਤਤ ਜਾ ਕੇ ਸੰਗ ਉਧਾਰ, ਕਰੋੜਾਂ ਪਾਪੀ ਜਿਹੜੇ ਨੇ ਸੰਤਾਂ ਦੀ ਸੰਗਤ ਕਰਕੇ ਤਰਦੇ। ਅਸੀਂ ਤੇ ਆਪਣਾ ਹੀ ਭਲਾ ਕਰ ਲਈਏ ਗੁਰਮੁਖੋ, ਸਾਡੇ ਵਾਸਤੇ ਇੰਨਾ ਹੀ ਬਹੁਤ ਜ਼ਿਆਦਾ ਹੈ ਵੀ ਆਪਣਾ ਹੀ ਭਲਾ ਕਰ ਲਈਏ। ਪਰ ਸਾਧੂ ਇੱਕ ਇਹੋ ਜਿਹਾ ਬੇੜਾ ਹੈ, ਸਾਧੂ ਇੱਕ ਇਹੋ ਜਿਹਾ ਜਹਾਜ਼ ਹੈ, ਉਹਦੀ ਸੰਗਤ ਕਰਨ ਵਾਲੇ ਕਰੋੜਾਂ ਹੀ ਨਾਲ ਤਰ ਜਾਂਦੇ। ਕਈਆਂ ਦਾ ਭਲਾ ਹੋ ਜਾਂਦਾ ਹੈ। ਤਿਨਕੀ ਬਰਕਤ ਅਖਾਹੇ ਅਸੰਖ ਕਰੋੜੇ, ਕਰੋੜਾਂ ਹੀ ਸਾਧੂ ਦੀ ਸੰਗਤ ਕਰਕੇ ਤਰ ਜਾਂਦੇ ਹਨ। ਇੱਕ ਨਿਰੰਕਾਰ ਜਾਂ ਕੈ ਨਾਮ ਆਧਾਰ, ਇੱਕ ਨਿਰੰਕਾਰ ਐਸਾ ਹੈ ਜਿਹਦੇ ਨਾਮ ਦਾ ਆਧਾਰ ਸੰਤਾਂ ਨੂੰ ਆਸਰਾ ਹੈ। ਸੰਤ ਉਹਦੇ ਨਾਮ ਦੇ ਆਸਰੇ ਰਹਿੰਦੇ ਹਨ। ਸਰਬ ਜੀਆਂ ਕਾ ਜਾਣੈ ਭਿਓ, ਉਹ ਪਰਮਾਤਮਾ ਸਾਰੇ ਜੀਆਂ ਦਾ ਭੇਦ ਜਾਣਦਾ ਹੈ, ਸਾਰੇ ਜੀਆਂ ਦੀ ਮਨ ਦੀ ਗੱਲ ਜਾਣਦਾ ਹੈ। ਕਿਰਪਾ ਨਿਧਾਨ ਨਿਰੰਜਨ ਦਿਓ, ਕਹਿਣ ਲੱਗੇ ਉਹ ਕਿਰਪਾ ਦਾ ਨਿਧਾਨ ਖਜ਼ਾਨਾ ਹੈ ਤੇ ਨਿਰਅੰਜਨ ਕਹੀਏ ਮਾਇਆ ਦੀ ਮੈਲ ਤੋਂ ਰਹਿਤ ਹੈ। ਦਿਓ ਕਹੀਏ ਪ੍ਰਕਾਸ਼ ਰੂਪ ਹੈ। ਪਰਮਾਤਮਾ ਪ੍ਰਕਾਸ਼ ਰੂਪ ਹੈ, ਮਾਇਆ ਦੀ ਮੈਲ ਉਹਨੂੰ ਨਹੀਂ ਹੈ, ਉਹ ਐਸਾ ਕਿਰਪਾ ਦਾ ਖਜ਼ਾਨਾ ਹੈ। ਪਾਰ ਬ੍ਰਹਮ ਜਬ ਭਏ ਕਿਰਪਾਲ, ਜਿਸ ਵੇਲੇ ਪਾਰ ਬ੍ਰਹਮ ਪਰਮੇਸ਼ਰ ਕਿਰਪਾਲੂ ਹੋ ਜਾਂਦੇ ਹਨ, ਭੇਟੇ ਗੁਰਸਾਧ ਦਿਆਲ, ਉਸ ਵੇਲੇ ਕਿਰਪਾ ਹੋਈ ਹੈ, ਫਿਰ ਦਿਆਲੂ ਸਾਧੂ ਜਿਹੜੇ ਨੇ ਉਹ ਪ੍ਰਾਪਤ ਹੋ ਜਾਂਦੇ ਹਨ। ਦਿਨ ਰਹਿਣ ਨਾਨਕ ਨਾਮ ਧਿਆਏ, ਗੁਰਮੁਖ ਜਿਹੜੇ ਨੇ ਭਾਈ ਉਹ ਦਿਨੇ ਰਾਤ ਉਹਦੇ ਨਾਮ ਨੂੰ ਜਪਦੇ, ਦਿਨੇ ਰਾਤ ਉਹਦੇ ਨਾਮ ਨੂੰ ਜਪਦੇ ਹਰ ਵੇਲੇ। ਗੁਰੂ ਗੁਰੂ ਗੁਰ ਕਰ ਮਨ ਮੋਰ, ਗੁਰੂ ਬਿਨਾ ਮੈਂ ਨਾ ਹੀ ਹੋਰ। ਗੁਰਮੁਖ ਦਿਨੇ ਰਾਤ ਉਹਦੇ ਨਾਮ ਨੂੰ ਜਪਦੇ ਹਨ। ਸੁਖ ਸਹਿਜ ਆਨੰਦ ਹਰ ਨਾਏ, ਮਹਾਰਾਜ ਕਹਿਣ ਲੱਗੇ ਉਹਨਾਂ ਨੂੰ ਸੁਖ ਸਹਿਜ ਮਿਲਦਾ ਹੈ। ਸਹਿਜ ਤੋਂ ਭਾਵ ਹੁੰਦਾ ਗੁਰਮੁਖੋ ਨਾ ਮੁੱਕਣ ਵਾਲਾ ਸੁਖ। ਸੁੱਖ ਦੀ ਵੀ ਇੱਕ ਸੀਮਾ ਹੁੰਦੀ ਹੈ ਨਾ। ਦੁਨੀਆਂ ਦਾ ਸੁੱਖ ਤਾਂ ਕੁਝ ਸਮੇਂ ਵਾਸਤੇ ਆਉਂਦਾ, ਫਿਰ ਦੁੱਖ ਵੀ ਆ ਜਾਂਦਾ। ਪਰਮਾਤਮਾ ਦੀ ਪ੍ਰਾਪਤੀ ਦਾ ਸੁੱਖ ਇਹੋ ਜਿਹਾ ਜਿਹੜਾ ਕਦੇ ਨਹੀਂ ਮੁੱਕੇਗਾ, ਨਾ ਮੁੱਕਣ ਵਾਲਾ, ਨਾ ਖਤਮ ਹੋਣ ਵਾਲਾ। ਸੁੱਖ ਸਹਿਜ, ਉਹਦਾ ਸੁੱਖ ਅਸਹਿਜ ਹੈ, ਮੁੱਕਣ ਵਾਲਾ ਨਹੀਂ ਹੈ। ਆਨੰਦ, ਆਨੰਦ ਇੰਨਾ ਹੈ ਵੀ ਕਿਹਾ ਨਹੀਂ ਜਾ ਸਕਦਾ। ਹਰ ਨਾਏ ਜਿਨ੍ਹਾਂ ਨੇ ਉਹਦੇ ਨਾਮ ਨੂੰ ਜਪਿਆ, ਐਸੀ ਦਾਤ ਉਹਨਾਂ ਨੂੰ ਮਿਲੀ ਹੈ। ਸਮੇਂ ਦੀ ਸਮਾਪਤੀ, ਭੁੱਲਾਂ ਦੀ ਮੁਆਫ਼ੀ, ਬਚਨ ਗੁਰੂ ਕਾ ਹਿਰਦੇ ਵਸੇ, ਭੁੱਲਾਂ ਦਾਸ ਦੀਆਂ ਮੁਆਫ਼ ਕਰਨੀਆਂ। ਦਿਓ ਸੱਜਣ ਅਸੀਸੜੀਆਂ ਸਾਹਿਬ ਸਿਓ ਮੇਲੋ, ਦਿਨ ਰਹਿਣ ਨਾਨਕ ਨਾਮ ਧਿਆਏ, ਸੁਖ ਸਹਿਜ ਆਨੰਦ ਹਰ ਨਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।